गुरु साजन तेरे चरण की होए रहा सदतूर नानक शरण तुहारिया विखो सदा हजूर नानक शरण तुहारिया पिखो सदा हजूर। गुरु नानक एक ओंकार सतनाम करता पुरख निर्भव निर्भय अकाल मूर्त गुरप्रसाद जप आद सच जुगाद सच है सच नानक होसी पी सच कलयुग ततिया हम वाला ठंडा तेरा नाम वाहे गुरु सारी जपो कलयुग तेरा नाम वाहे गुरु कल युग ततिया वाला तेरा नाम वाहे गुरु कल युग ततिया काल जुग ततिया हवावा सारे बोलो भाई ठंडा तेरा नाम वाहे गुरु काल जुग ततिया हवावा ठंडा तेरा नाम वाहे गुरु काल जुग ततिया हवावा तेरा नाम वाहे गुरु काल युग ततिया वाला ठंडा तेरा नाम प्रीतमा जपो सारे कल युग ततिया वाला ठंडा तेरा नाम वाहे गुरु कल युग ततिया वाला ठंडा तेरा नाम वाहे गुरु कल युग ततिया वाला ठंडा तेरा नाम वाहे गुरु कल युग ततिया ठंडा तेरा नाम वाहे गुरु कल युग ततिया ठंडा तेरा नाम वाहे गुरु कल युग ततिया ठंडा तेरा नाम वाहे गुरु तेरा नाम वाहे गुरु कल युग ततिया वाला ठंडा तेरा नाम वाहे गुरु कल युग ततिया वाला ठंडा तेरा नाम वाहे गुरु कल युग ततिया ठंडा तेरा नाम वाहे गुरु कल युग ततिया वाला
जगत जलंदारा खुले अपनी कृपा तार जलत जलंदारा खुले अपनी कृपा तार रख ले जगत जलंदारा खुले रख ले जगत जलंदा रख ले अपनी कृपा तार अपनी कृपा तार अपनी कृपा तार अपनी कृपा तार जित द्वारे उबरे ओत तेले ओवार तेले होवार रख ले जगत जलंदा रख ले हाड़े सुन के दुखियां बंदियां दे दया करने नू आप करतार आए हाड़े सुन के दुखियां बंदियां दे दया करने नू आप करतार आए जपो हाड़े सुन के दुखियां बंदियां दे दया कर करतारिया हाड़े सुन के दुखिया बंदिया दया करनु आप करतारिया हाड़े सुन के दुखिया तार आए पिंड शेरपुर तहसील जगराव बाबा नंद से तारिया आए पिंड शेरपुर तहसील जगराव बाबा नंद से तारिया शेर पर तहसील जगराव
ਬਾਬਾ ਨੰਦ ਸਿੰਘ ਤਾਰਿਆ ਵਰਤਾਰਿਆ ਡੁੱਬਦੇ ਤਾਰੇ ਨੇ ਆਏ ਡੁੱਬਦੇ ਤਾਰੇ ਨੇ ਆਏ ਡੁੱਬਦੇ ਪਾਲਣੇ ਆਏ ਸੇਵਕ ਪਾਲਣੇ ਆਏ ਸੇਵਕ ਪਾਲਣੇ ਆਪ ਕਰਤਾਰੀ ਆਏ ਆਪ ਨਿਰੰਕਾਰੀ ਆਏ ਆਪ ਕਰਤਾਰੀ ਆਏ ਬਾਬਾ ਨੰਦ ਸਿੰਘ ਬਾਬਾ ਨੰਦ ਸਿੰਘ ਤਾਰਿਆ ਵਤਾਰਿਆ ਆਪ ਕਰ ਤਾਰਿਆ ਆਪ ਨਿਰੰਕਾਰ ਬਾਬਾ ਨੰਦ ਸਿੰਘ ਜੀ ਥਾ ਅਵਤਾਰਿਆ ਕਰਤਾਰਿਆ
दया करनो आप कर तारियाई, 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 दया सुन के दुखिया बंदियां बिहाड़े, सुन सुन के दुखिया बंदियां बिहाड़े, सुन सुन के दुखिया बंदियां बिहाड़े, सुन सुन दुखिया बंदियां दया कर आप कर तारियाई, दया करनु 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 आप कर तारियाई। मैं जी ने बहुत बड़ा पंडाल लाया, संगत थोड़ी, पंडाल पूरा फुल नहीं भरिया, लाया इन्होंने सही लोड़ अनुसार ही कि संगत बहुत है, एडी ठंड किंदा जी करता, ठंड चो निकलन किंदा जी करता, और कहने बड़ जोर जाइया शाम पैंदी ते वड़ जो फटाफट दिन चढ़े ही निकलांगे। इत्थे गुरु दे नाम दी वर्खा हो रही, रहमतां बरत रहीआं ने, दास दी सेहत नहीं ठीक, खराब है, तुहाडा कंडा बना भारा बहुत है, एक दो पाठी छिड़ते मैनू भी छिड़ता, एक जिहड़ा कीर्तन करन आउंदा सी हरबंसो भी हस्पताल पिया है, ये भार इत्थों दा पहलो वैद नूं सिटिया सी, इधर उधर जेलां चों गेड़े कढ के आया, बाबा जी ने बचाया, बाबे महनाम सिंह दी शक्ति ने पाठ भारा है बहुत, भारा ता ही है कि इस धरती ते भार है, आखो सी ते सारिया ते जांदा, फिर मनुखां ते पशुआं पंछियां ते जीव जंतुआं ते पाप बड़े आ, पापां दा अंत नहीं कोई, इन्ने पाप हो रहे आ, धर्म नहीं रहा, धर्म किसे च दिसदा ही नहीं, बाबा नानक जी आए
ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਨਾ ਤਾਂ ਨਾਮ ਜਪਦੇ ਹਾਂ, ਨਾ ਕਿਰਤ ਕਰਦੇ ਹਾਂ, ਨਾ ਵੰਡ ਕੇ ਖਾਂਦੇ ਹਾਂ, ਲੁੱਟ ਲੁੱਟ ਕੇ ਖਾਂਦੇ ਹਾਂ। ਉਹਨਾਂ ਨੇ ਕਿਹਾ ਸੀ ਭਾਈ ਤੜਕੇ ਹੀ ਉੱਠ ਪੈਣਾ ਹੈ, ਦਿਨ ਚੜ੍ਹੇ ਤੱਕ ਰੱਬ ਨੂੰ ਮਨਾਈ ਜਾਣਾ ਹੈ, ਫਿਰ ਦਿਨੇ ਕੰਮ ਕਰੀ ਜਾਣਾ ਸਾਰਾ ਦਿਨ, ਸ਼ਾਮ ਨੂੰ ਫਿਰ ਮਨਾ ਲੈਣਾ ਹੈ। ਸਤਸੰਗ ਹੋਵੇ ਤਾਂ ਵੱਡੇ ਭਾਗ ਉੱਥੇ ਚਲੇ ਜਾਣਾ, ਸ਼ਾਮੀ ਰਹਿ ਰਾਸ ਕੀਰਤਨ ਸੁਰਲਾ ਕਰਨਾ ਹੈ, ਨੇੜੇ ਤੇੜੇ ਸਤਸੰਗ ਹੋਵੇ ਉੱਥੇ ਚਲੇ ਜਾਣਾ ਹੈ। ਨਹੀਂ ਤਾਂ ਘਰ 'ਚ ਕਰ ਲੈਣਾ ਹੈ। ਕਿੰਨੇ ਕੁ ਜਣੇ ਕਰਦੇ ਆ, ਜੇ ਕਰਦੇ ਹੋਵੋ ਇੰਨਾ ਭਾਰ ਨਾ ਪਵੇ। ਜਿੰਨੇ ਪੰਜ ਪਾਠੀਆਂ ਨੂੰ ਸਾਨੂੰ ਕੀਰਤਨ ਵਾਲਿਆਂ ਨੂੰ ਸਿੱਟ ਲਿਆ ਤਾਂ ਤੁਹਾਡਾ ਲਿਹਾਜ ਕਰੇਗਾ। ਬਚਨਾਂ 'ਤੇ ਝੰਡੇ ਚਲਾ ਦਿਓ ਗੁਰੂ ਨਾਨਕ ਦੇ ਨਾਮ। ਦਿਨੇ ਰਾਤ ਪਾਠ ਪੂਜਾ ਸਿਮਰਨ ਕਰੋ। ਪਹਿਲੇ ਦਿਨ ਹੀ ਕਹਿਤਾ ਸੀ ਅਸੀਂ ਵੈਦ ਨਛੱਤਰ ਸਿੰਘ ਨੂੰ ਵੀ ਕੰਮ ਬੜਾ ਭਾਰਾ ਹੈ, ਸਖ਼ਤ ਹੈ, ਇਹਦਾ ਬਾਬਾ ਆਨੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਰੂਪ ਨਹੀਂ, ਨਾਮ ਹੀ ਆਨੰਦ ਸਿੰਘ ਰਖਾਇਆ। ਰੂਪ ਬਾਬੇ ਆਨੰਦ ਸਿੰਘ ਦਾ ਹੈ, ਨਾਮ ਬਾਬੇ ਆਨੰਦ ਸਿੰਘ ਦਾ ਹੈ, ਰੂਪ ਗੁਰੂ ਨਾਨਕ ਸਾਹਿਬ ਦਾ। ਜਗਤ ਜਲੰਧਾ ਰੱਖਣ ਆਇਆ ਗੁਰੂ ਨਾਨਕ ਨਿਰੰਕਾਰੀ। ਸੜਦੇ ਸੰਸਾਰ ਨੂੰ ਦੇਖ ਕੇ ਰੱਖਣ ਵਾਸਤੇ ਹੈ, ਸੜਦੇ ਬਲਦੇ ਸੰਸਾਰ ਨੂੰ। ਕਲਯੁਗ ਦੇ ਤੱਤੇ ਝੋਲੇ, ਹਨੇਰੀਆਂ ਚੱਖੜ, ਹਨੇਰੀਆਂ ਚੱਖੜ ਵਗਦੇ, ਗੁਰੂ ਸਾਹਿਬ ਮਿਹਰ ਕਰਕੇ ਰੱਖਣ। ਆਓ ਸਾਰੇ ਅਰਦਾਸ ਕਰੀਏ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ, ਤੁਸੀਂ ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਤੁਸੀਂ ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਨਾਨਕ ਜੀ, ਸੁਣ ਲਓ ਮੇਰੀ ਅਰਦਾਸ, ਧੰਨ ਗੁਰੂ ਅੰਗਦ ਦੇਵ ਜੀ, ਰੱਖ ਲਓ ਚਰਨਾਂ, ਧੰਨ ਗੁਰੂ ਅੰਗਦ ਦੇਵ ਜੀ, ਸਾਨੂੰ ਰੱਖ ਲਵੋ
ਚਰਨਾ ਪਾਸ ਧੰਨ ਗੁਰੂ ਅੰਗਦ ਦੇਵ ਜੀ ਰੱਖ ਲੋ ਚਰਨਾ ਪਾਸ ਧੰਨ ਗੁਰੂ ਅੰਗਦ ਦੇਵ ਜੀ ਸਾਨੂੰ ਰੱਖ ਲੋ ਚਰਨਾ ਪਾਸ ਧੰਨ ਗੁਰੂ ਅਮਰਦਾਸ ਜੀ ਬੇਨਤੀ ਕਰਦਾ ਹੈ ਤੇਰਾ ਦਾ ਧੰਨ ਗੁਰੂ ਅਮਰਦਾਸ ਜੀ ਬੇਨਤੀ ਕਰਦੇ ਨੇ ਤੇਰੇ ਦਾ ਧੰਨ ਗੁਰੂ ਅਮਰਦਾਸ ਜੀ ਬੇਨਤੀ ਕਰਦੇ ਨੇ ਤੇਰੇ ਦਾਸ ਧੰਨ ਗੁਰੂ ਅਮਰਦਾਸ ਜੀ ਬੇਨਤੀ ਕਰਦੇ ਨੇ ਤੇਰੇ ਦਾਸ ਧੰਨ ਗੁਰੂ ਰਾਮਦਾਸ ਜੀ ਲਿਖੇ ਲਾਲੋ ਸਾਰੇ ਸਵਾ ਧੰਨ ਗੁਰੂ ਰਾਮਦਾਸ ਜੀ ਲਿਖੇ ਲਾਲੋ ਸਾਰੇ ਸਵਾ ਧੰਨ ਗੁਰੂ ਰਾਮਦਾਸ ਜੀ ਲਿਖੇ ਲਾਲੋ ਸਾਰੇ ਸਵਾਸ ਧੰਨ ਗੁਰੂ ਰਾਮਦਾਸ ਜੀ ਲਿਖੇ ਲਾਲੋ ਸਾਰੇ ਸਵਾਸ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅੰਗਦ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾਸ ਧੰਨ ਗੁਰੂ ਅਰਜਨ ਦੇਵ ਜੀ ਸਾਰੇ ਦੁੱਖਾਂ ਦਾ ਕਰਨਾ ਨਾਸ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਵਿੱਚ ਹੀ ਰੱਖਣਾ ਵਾਸ ਗੁਰੂ ਹਰਗੋਬਿੰਦ ਸਾਹਿਬ ਸਾਡੇ ਵਿੱਚ ਤੁਸੀਂ ਰੱਖਣਾ ਵਾਸ ਗੁਰੂ ਹਰਗੋਬਿੰਦ ਸਿੰਘ ਜੀ ਸਾਡੇ ਵਿੱਚ ਹੀ ਰੱਖਣਾ ਵਾਸ ਗੁਰੂ ਹਰਗੋਬਿੰਦ ਸਿੰਘ ਜੀ ਸਾਡੇ ਵਿੱਚ ਹੀ ਰੱਖਣਾ ਵਾਸ ਗੁਰੂ ਹਰਗੋਬਿੰਦ ਸਿੰਘ ਜੀ ਸਾਡੇ ਵਿੱਚ ਹੀ ਰੱਖਣਾ ਵਾਸ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਰੱਖਣਾ ਵਾਸ ਰੱਖਣਾ ਗੁਰੂ ਹਰਗੋਬਿੰਦ ਸਾਹਿਬ ਜੀ ਸਾਡੇ ਵਿੱਚ ਹੀ ਰੱਖਣਾ ਗੁਰੂ ਹਰ ਰਾਏ ਸਾਹਿਬ ਜੀ ਅਸੀਂ ਰੱਖੀ ਹੈ ਹੋਆ ਗੁਰੂ ਹਰ ਰਾਏ ਸਾਹਿਬ ਜੀ ਅਸੀਂ ਰੱਖੀ ਹੈ ਹੋਆ ਗੁਰੂ ਹਰਿ ਕ੍ਰਿਸ਼ਨ ਸਾਹਿਬ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾ ਗੁਰੂ ਹਰਿ ਕ੍ਰਿਸ਼ਨ ਸਾਹਿਬ ਸਾਰੇ ਦੁੱਖਾਂ ਪਾਪਾਂ ਕਰੋ ਨਾ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਦਾ ਕਰੋ ਨਾ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਦਾ ਕਰੋ ਨਾ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਦਾ ਕਰੋ ਨਾ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਹਰਿ ਕ੍ਰਿਸ਼ਨ ਸਾਹਿਬ ਜੀ ਸਾਰੇ ਦੁੱਖਾਂ ਪਾਪਾਂ ਦਾ ਕਰੋ ਨਾਸ ਗੁਰੂ ਤੇਗ ਬਹਾਦਰ ਸਾਹਿਬ ਜੀ ਸਨ ਕਰ ਦਿਓ ਮਾਲੋ ਮਾਲ ਗੁਰੂ ਤੇਗ ਬਹਾਦਰ ਸਾਹਿਬ ਜੀ
ਸੁਣ ਕਰ ਦਿਓ ਮਾਲੋ ਮਾਲ ਗੁਰੂ ਤੇ ਬਹਾਦਸ਼ਾਹ ਜੀ ਕਰ ਦਿਓ ਮਾਲੋ ਮਾਲ ਗੁਰੂ ਤੇ ਬਹਾਦਸ਼ਾਹ ਜੀ ਸਾਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਕਰ ਦਿਓ ਮਾਲੋ ਮਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਕਰ ਦਿਓ ਮਾਲੋ ਮਾਲ ਬਹਾਦਰ ਸਾਹਿਬ ਜੀ ਸਾਨੂੰ ਕਰ ਦਿਓ ਮਾਲੋ ਮਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਕਰ ਦਿਓ ਮਾਲੋ ਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਸਾਰੇ ਦੋਖੀਆਂ ਨੂੰ ਫੜ ਕੇ ਮਾਰ ਗੁਰੂ ਗੋਬਿੰਦ ਸਿੰਘ ਫੜ ਫੜ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਸਿੰਘ ਫੜ ਫੜ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਸਿੰਘ ਸਾਹਿਬ ਫੜ ਫੜ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਸਿੰਘ ਸਾਹਿਬ ਫੜ ਫੜ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਸਿੰਘ ਸਾਹਿਬ ਦੋਖੀਆਂ ਨੂੰ ਮਾਰ ਗੋਬਿੰਦ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਫੜ ਫੜ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਸਿੰਘ ਸਾਹਿਬ ਫੜ ਚੁਣ ਕੇ ਦੋਖੀਆਂ ਨੂੰ ਮਾਰ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਖਾਲਸੇ ਦਾ ਕਰੋ ਪਰਗਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਖਾਲਸੇ ਦਾ ਕਰੋ ਪਰਗਾ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਖਾਲਸੇ ਦਾ ਕਰੋ ਪਰਗਾਸ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਖਾਲਸੇ ਦਾ ਕਰੋ ਪਰਗਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਖਾਲਸੇ ਦਾ ਕਰੋ ਪਰਗਾ ਸਿੰਘ ਸਾਹਿਬ ਜੀ ਆਪਣੇ ਖਾਲਸੇ ਦਾ ਕਰੋ ਪਰਕਾਸ਼ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਖਾਲਸੇ ਦਾ ਕਰੋ ਪਰਕਾਸ਼ ਸਭ ਥਾਈ ਹੋਏ ਸਹਾਈ ਪੜੋ ਸਾਰੀ ਸਭ ਥਾਈ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਪ੍ਰਥਮ ਭਗਤੀ ਸਿਮਰ ਕੈ ਪ੍ਰਥਮ ਭਗਤੀ ਸਿਮਰ ਕੈ ਪ੍ਰਥਮ ਭਗਤੀ
ਸਿਮਰ ਕੇ ਲਈ ਤੇ ਆਏ ਧੰਨ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਏ ਧੰਨ ਗੁਰੂ ਗੋਬਿੰਦ ਸਿੰਘ ਜੀ ਨਹੀਂ ਦੁਨੀਆ ਮੰਨਦੀ ਮਰਜ਼ੀਆਂ ਕਰਦੀ ਗੁਰੂ ਨਾਨਕ ਸਾਹਿਬ ਘਰ ਬਾਰ ਛੱਡ ਕੇ ਸਾਰੀ ਦੁਨੀਆ 'ਚ ਗਏ ਤਾਰਨ ਵਾਸਤੇ ਸਾਰੀ ਦੁਨੀਆ 'ਚ ਦਸਾਂ ਗੁਰੂਆਂ ਨੇ ਕਮਾਈਆਂ ਕੀਤੀਆਂ ਪੰਜਵੇਂ ਗੁਰੂ ਤਾਂ ਤੱਤੀਆਂ ਤਵੀਆਂ 'ਤੇ ਬੈਠੇ ਕਿਹਦੇ ਪਿੱਛੇ ਕਿੰਨਾ ਪਿੱਛੇ ਆਜੀਵਾਂ ਪਿੱਛੇ ਛੇਵੇਂ ਗੁਰੂਆਂ ਨੇ ਯੁੱਧ ਕੀਤੇ ਜਿਹੜੇ ਪਾਪੀ ਚੰਡਾਲ ਦੋਹੀ ਉਹਨਾਂ ਨੂੰ ਮਾਰਿਆ ਕਿੰਨੇ ਸਿੰਘ ਸ਼ਹੀਦ ਕਰਾਏ ਕਿਸੇ ਮਰਵਾਇਆ ਕੋਈ ਆਪਣਾ ਭੈਣ ਭਾਈ ਪੁੱਤ ਛੇਵਿਆਂ ਨੇ ਕਿੰਨੇ ਸਿੰਘ ਸ਼ਹੀਦ ਕਰਾਏ ਇੱਥੇ ਮਹਾਰਾਜ ਵਿੱਚ ਵੀ ਹੋਰ ਵੀ ਕਈ ਥਾਵਾਂ 'ਤੇ ਸਤਵੇਂ ਅੱਠਵੇਂ ਕਿੰਨੀਆਂ ਕਿਰਪਾ ਕਰਦੇ ਰਹੇ ਨੌਵੇਂ ਕਿੱਧਰ ਗਏ ਸੀ ਦਿੱਲੀ ਕਾਹਦੇ ਵਾਸਤੇ ਸਾਨੂੰ ਬਚਾਉਣ ਵਾਸਤੇ ਅਤੇ ਆਪਦਾ ਆਪ ਆਪਣੇ ਆਪ ਨੂੰ ਭਾਂਡਾ ਭੰਨਣ ਵਾਸਤੇ ਮਾਰਨ ਵਾਸਤੇ ਮਰਨ ਵਾਸਤੇ ਸੀਸ ਦੇਣ ਵਾਸਤੇ ਸਾਨੂੰ ਕੋਈ ਚੇਤਾ ਹੈ ਕਿ ਗੁਰੂ ਨੌਵੀਆਂ ਨੇ ਕੀ ਕੀਤਾ ਮਾਤਾ ਗੁਜਰੀ ਨੇ ਕੀ ਕੁਝ ਕੀਤੀਆਂ ਕੁਰਬਾਨੀਆਂ ਛੋਟੇ ਛੋਟੇ ਲਾਲਾਂ ਨੇ ਕੀ ਕੀਤਾ ਗੁਰੂ ਦੇ ਪੰਜ ਪਿਆਰੇ ਵੀ ਸ਼ਹੀਦ ਹੋ ਗਏ ਸਾਹਿਬਜ਼ਾਦੇ ਵੀ ਉਹ 40 ਮੁਕਤੇ ਵੀ ਘਰ ਬਾਰ ਵੀ ਸਾਰਾ ਲੁਟਾ ਤਾ ਸਾਨੂੰ ਕਹਿੰਦੇ ਖਾਲਸਾ ਬਣ ਜਾਓ ਅੰਮ੍ਰਿਤ ਛਕ ਲਓ ਅਤੇ ਨਿਤਨੇਮ ਕਰਿਆ ਕਰੋ ਅਸੀਂ ਇਹਦੇ ਪਿੱਛੇ ਕੀਤਾ ਹੈ ਕਿ ਤੁਸੀਂ ਖਾਲਸੇ ਬਣ ਜਾਓ ਅੰਮ੍ਰਿਤ ਛਕੜੋ ਸਵੇਰੇ ਉੱਠਿਆ ਕਰੋ ਤੜਕੇ 2:30-3 ਵਜੇ ਕਰੋਗੇ ਅਤੇ ਗੁਰੂ ਸਾਹਿਬ ਦਾ ਸਾਰਾ ਕੁਝ ਹੀ ਕਰੀ ਜਾਂਦੇ ਆ ਬਾਅਦ ਵਿੱਚ ਕਿੰਨੀਆਂ ਸ਼ਹੀਦੀਆਂ ਕਿੰਨੇ ਮਹਾਂਪੁਰਖ
ਕਿੰਨੀਆਂ ਕਿੰਨੀਆਂ ਕਹਾਣਾਂ ਸੰਤਾਂ ਦੀਆਂ, ਕਿੰਨਾ ਕਿੰਨਾ ਦੁੱਖ ਪਾਉਂਦੇ ਰਹੇ, ਸੁੱਖ ਦਿੰਦੇ ਰਹੇ, ਨਾਮ ਜਪਦੇ ਜ ਪਾਉਂਦੇ ਰਹੇ ਸਾਡੇ ਵਾਸਤੇ। ਸਾਨੂੰ ਨਹੀਂ ਅਕਲ ਆਈ, ਇੱਥੇ ਮਾਂ ਸੰਪੜ ਪਾਠ ਰੱਖਿਆ ਨਾ, ਕਾਹਦੇ ਵਾਸਤੇ ਆ? ਇਲਾਕੇ ਦੇ ਭਲੇ ਵਾਸਤੇ। ਸਾਡੇ ਤੋਂ ਬੰਦੇ ਹੀ ਨਹੀਂ ਪੂਰੇ ਹੋਏ, ਬੀਬੀਆਂ ਹੀ ਨਹੀਂ, ਅਸੀਂ ਪਿੱਛੋਂ ਤੋਂ ਗੱਡੀ ਭਰ ਕੇ ਲੈ ਆਏ ਬਾਹਰ। ਹੁਣ ਪਾਠ ਤਾਂ ਕਰਨਾ ਭਾਈ, ਇਹ ਤਾਂ ਘੂਪ ਸੁੱਤੇ ਪਏ ਨੇ ਇਲਾਕੇ ਵਾਲੇ। ਸਕੂਲ ਬਣਾਇਆ ਸੀ ਕੋਈ ਜਾਗ ਪੈਣ ਬੱਚਿਆਂ ਦੇ ਬਹਾਨੇ, ਲੋਕੀ ਭਲਾ ਕਰਾਉਣ ਨੂੰ ਨਹੀਂ ਰਾਜੀ, ਕਹਿੰਦੇ ਨਹੀਂ ਜੀ ਮੈਂ ਠੀਕ ਹੀ ਹਾਂ ਐਵੇਂ। ਕਹਿੰਦੇ ਬਜ਼ੁਰਗਾਂ ਤੈਨੂੰ ਉਤਾਰੀਏ? ਕਹਿੰਦਾ ਜੀ ਠੀਕ ਹਾਂ, ਮੈਂ ਕੰਮ ਕਾਰ ਸੰਭਾਲਾਂਗਾ, ਕਰਦਾ ਨਿਗਰਾਨੀ ਰੱਖਾਂਗਾ, ਮੈਂ ਤੁਸੀਂ ਰਹਿਣ ਦਿਓ, ਮੈਂ ਐਵੇਂ ਠੀਕ ਹਾਂ। ਬਲਦ ਬਲ ਗਿਆ, ਕਹਿੰਦੇ ਹੁਣ ਤਾਂ ਉਤਾਰ ਦੀਏ। ਕਹਿੰਦਾ ਜੀ ਮੈਂ ਜੋਤਰੇ ਲਾਉਣਾ ਵਾਹੁਣਾ, ਜ਼ਮੀਨਾਂ ਘਰ ਦੇ ਕੰਮ ਕਰਦਾ ਸਾਰੇ, ਮੈਂ ਠੀਕ ਹਾਂ। ਨਹੀਂ ਤਰਿਆ, ਕੁੱਤਾ ਬਣ ਗਿਆ, ਸਾਰੀ ਸਾਰੀ ਰਾਤ ਭੌਂਕਦਾ ਏ, ਜਾਗਦਾ ਏ। ਕਹਿੰਦੇ ਹੁਣ ਤਾਂ ਤੈਨੂੰ ਉਤਾਰ ਦੀਏ, ਕਿੱਥੇ ਬਹਿਨਾ, ਟੁਕੜਾ ਮੰਗਦਾ ਏ, ਇੱਕ ਅੱਧਾ ਮਿਲਦਾ ਏ, ਸਾਰੀ ਰਾਤ ਪਹਿਰਾ ਦੇ। ਕਹਿੰਦਾ ਨਹੀਂ ਜੀ ਮੈਂ ਠੀਕ ਹਾਂ, ਮੈਂ ਘਰ ਦੀ ਰਾਖੀ ਕਰਦਾ। ਤੁਸੀਂ ਤਾਂ ਕਹਿੰਦੇ ਅਸੀਂ ਠੀਕ ਹਾਂ ਜੀ, ਪੁੱਤਰ ਹੈਗੇ, ਬੱਚਾ ਬਾਹਰ ਭੇਜਤਾ ਏ, 2 ਕਿੱਲਾ ਕਨਾਲ ਹੋਰ ਜ਼ਮੀਨ ਲੈ ਲਈਏ, ਰੋਟੀ ਜੋਗਾ ਗੁਜ਼ਾਰਾ ਸੀ, ਠੀਕ ਆ, ਸਾਨੂੰ ਨਹੀਂ ਲੋੜ ਉੱਠਣ ਦੀ, ਨਾ ਕਛਹਿਰੇ ਪਾਉਣ ਦੀ, ਅੰਮ੍ਰਿਤ ਛਕਣ ਦੀ। ਗੁਰੂ ਸਾਹਿਬ ਕਹਿੰਦੇ ਗੰਦ ਦਾ ਕੀੜਾ ਗੰਦ 'ਚੋਂ ਕੱਢੋ ਤਾਂ ਮਰਦਾ ਏ, ਉਹ ਸਾਫ਼ ਪਾਣੀ 'ਚ ਨਹੀਂ ਜੀਂਦਾ, ਉਦੋਂ ਹੀ ਮਰ ਜਾਏਗਾ, ਉਹ ਤਾਂ ਗੰਦਗੀ 'ਚ ਹੀ ਜੀਂਦਾ ਹੈ। ਸੂਰਾਂ ਨੇ ਮੂੰਹ ਗੰਦ ਵਿੱਚ ਹੀ ਰੱਖਣਾ, ਭਾਵੇਂ ਗੁਲਾਬ ਦੇ ਫੁੱਲ ਖਿਲਾਰ ਦਿਓ, ਗੰਦੇ ਖਾਣੇ ਖਾਣੇ ਆ, ਗੰਦ ਹੀ ਚੱਟਣਾ ਹੈ। ਸਾਨੂੰ ਗੰਦੇ ਡਾਂਸ ਡਰਾਮੇ, ਗੰਦੀਆਂ ਗੱਲਾਂ, ਸਭ ਕੁਝ ਚੰਗਾ ਲੱਗਦਾ, ਅਸੀਂ ਨਹੀਂ, ਸਾਨੂੰ ਨਹੀਂ ਲੋੜ। ਲੈ ਬਾਬਿਆਂ ਨੇ ਆਣ ਕੇ ਮਾਂ ਸੰਪਟ ਰੱਖ ਲਿਆ ਇੱਥੇ 20 ਦਿਨਾਂ ਦਾ, ਉਹ ਪਾਠ 2 ਦਿਨਾਂ 'ਚ ਭੋਗ ਪਾ ਕੇ ਪਰੇ ਕਰੀਦਾ, ਇਹ 20 ਦਿਨ ਦਾ ਪਤਾ ਨਹੀਂ ਕੀ ਕਰੀ ਬੈਠਿਆ। ਕਹਿੰਦੇ ਗੱਲ ਕੋਈ ਨਹੀਂ, ਵੀ ਇਹਨਾਂ 20 ਦਿਨ ਹੁਣ ਕੜਾਹ ਖਾਣਾ। ਬਾਬਿਆਂ ਨੇ 20 ਦਿਨ ਕੜਾਹ ਕੜੂ ਖਾਣਾ ਅਤੇ ਆਹ ਕਰੀ ਬੈਠੇ। ਤੁਹਾਨੂੰ ਪਤਾ ਲੱਗੇ, 1 ਦਿਨ ਵੀ ਕੱਢ ਕੇ ਵੇਖੋ ਕਿ ਕੜਾਹ ਖਾਂਦੇ ਤਾਂ ਜ਼ਰੂਰ ਹੈ, ਪਰ ਪਚਾਉਂਦੇ ਕਿਵੇਂ ਆ ਇਹ ਦੇਖ ਲਿਓ। ਸਭਾ ਕੱਢ ਕੇ ਨਾਮ ਜਪੋ, ਤੁਹਾਡੇ ਪਿੰਡ ਏਡਾ ਵੱਡਾ ਜੱਗ ਹੋਵੇ, ਮਾਂ ਸਭ ਲੰਗਰ ਚੱਲਣ, ਛੋਟੇ ਛੋਟੇ ਬੱਚੇ ਸਾਰੀ ਸਾਰੀ ਰਾਤ ਕੀਰਤਨ 'ਚ ਬੈਠਣ, ਕਥਾ ਕੀਰਤਨ ਹੋਵੇ, ਤੁਹਾਨੂੰ ਘਰਾਂ 'ਚ ਕੀ ਪਿਆ ਹੋਇਆ ਪਿਆ, ਨੇੜੇ ਕੀ ਹੋਇਆ ਪਿਆ, ਨਹੀਂ ਚਾਹੀਦਾ ਰੱਬ? ਆਪਦਾ ਭਲਾ ਨਹੀਂ ਕਰਾਉਣਾ, ਨਾਮ ਨਹੀਂ ਜਪਣਾ, ਮਰਨਾ ਨਹੀਂ, ਅੱਗੇ ਨਹੀਂ ਜਾਣਾ, ਇਹ ਘਰ ਵਿੱਚ ਨਹੀਂ ਵਾਸ ਮਿਲਣਾ। ਭਾਵੇਂ ਆ ਭੂਤ ਬਣ ਕੇ ਆ ਜਾਈ, ਫਿਰ ਵੀ ਇਹਨਾਂ ਮੰਤਰ ਯੰਤਰ ਪੜਾ ਪੜੂ ਕੇ ਤੈਨੂੰ ਕੱਢ ਦੇਣਾ ਇੱਥੋਂ। ਉਹ ਫਿਰ ਮੰਤਰੀ ਜਿਹੜੇ ਹੁੰਦੇ ਆ ਨਾ, ਉਹ ਫਿਰ ਭੂਤ ਨੂੰ ਬੜਾ ਪਰੇਸ਼ਾਨ ਕਰਦੇ ਆ, ਬੜੀ ਉਹਨੂੰ ਅੱਗ ਲੱਗਦੀ, ਉਹ ਫਿਰ ਭੱਜਦਾ, ਆਉਂਦਾ ਤਾਂ ਵੀ ਮੇਰਾ ਘਰ ਹੀ, ਮੋਹ ਦਾ ਮਾਰਿਆ। ਫਿਰ ਮੰਤਰੀ ਯੰਤਰੀ ਕੱਢਦੇ ਆ, ਗੁਰਬਾਣੀ ਨਾਲ ਫਿਰ ਅੱਗ ਲੱਗਦੀ, ਪਾਠ ਕਰਾਉਂਦੇ ਆ।
ਆਪਦਾ ਭਲਾ ਤਾਂ ਕਰ ਲਿਆ ਕਰੋ। ਗੁਰੂ ਗ੍ਰੰਥ ਸਾਹਿਬ ਦੇ ਪਾਠ ਚੱਲਦੇ ਜਿਹੜੇ ਅੰਦਰ ਲੱਗੇ ਆ ਨਾ, ਉਹਨਾਂ ਨੂੰ ਪੁੱਛਿਓ ਵੀ ਅੰਦਰ ਕਿੰਨਾ ਕੁ ਕੜਾਹ ਖੀਰ ਸੀ, ਕਿੰਨੇ ਕੁ ਗਰਮ ਗਰਮ ਪਰੌਂਠੇ ਸੀ, ਦੱਸਣਗੇ ਤੁਹਾਨੂੰ ਵੀ 4 ਘੰਟਿਆਂ ਬਾਅਦ ਹੀ ਠੰਡੇ ਪਾਣੀ ਨਾਲ ਨਹਾਉਣਾ ਪੈਂਦਾ ਸੀ, ਸਿਰ ਧੋਣਾ ਪੈਂਦਾ ਸੀ, ਫਿਰ 2-2 ਘੰਟੇ ਡਿਊਟੀ ਅਜੇ ਪਾਲਾ ਲੀਂਦਾ ਨਹੀਂ ਸੀ, ਫਿਰ ਬਾਬੇ ਦੁਬਾਰਾ ਪਾ ਦਿੰਦੇ ਸੀ। ਬਾਹਰ ਤਾਂ ਤੁਸੀਂ ਇੱਕ ਇੱਕ ਜੋਤਰਾ ਲਾਉਂਦੇ ਜੀ, ਅੰਦਰ 3-3, 4-4 ਜੋਤਰੇ ਲੱਗਦੇ ਆ। ਰੌਲ ਲਾਵੋ ਤਾਂ ਚੌਰ ਕਰਨ ਖੜ ਜਾਓ, ਰੌਲ ਲਾਵੋ ਤਾਂ ਪਹਿਰੇ 'ਤੇ ਖੜ ਜਾਓ, ਭਾਂਡੇ ਮਾਂਜਣ ਲੱਗ ਜਾਓ। ਤੁਹਾਨੂੰ ਦੱਸਣਗੇ ਅੰਦਰ ਕਿਹੜੇ ਪਰੌਂਠੇ ਅਤੇ ਕਿਹੜਾ ਕੜਾਹ ਖਾਂਦੇ ਸੀ, ਭਗਤੀ ਕਰਦੇ ਸੀ, ਨਾਮ ਜਪਦੇ ਸੀ। ਗੁਰੂ ਸਾਹਿਬ ਕਹਿੰਦੇ ਅਜੂ ਸਮਝ ਕੁਛ ਵਿਗਰਿਓ ਨਾ, ਬੰਦਿਆ ਅਜੇ ਹੀ ਜਾਗ ਪਓ, ਅਜੇ ਹੀ ਉੱਠ ਪਿਆ ਕਰ। ਪਿੰਡ ਦੇ ਗੁਰਦੁਆਰੇ 'ਚ ਕਿੰਨੀਆਂ ਇੱਟਾਂ ਲਾਈਆਂ ਜੀ, ਕਹੋਗੇ ਜੀ ਬਹੁਤ ਲਾਈਆਂ। ਕਿੰਨੀਆਂ ਗੁਰਾਈਆਂ ਦਿੱਤੀਆਂ ਦੱਸ, ਤੁਸੀਂ ਕਹੋਗੇ ਜੀ ਹਰ ਵਾਰੀ ਦਿੰਦੇ ਰਹੇ ਗੁਰਾਈਆਂ, ਹਰ ਗੁਰਪੁਰਬ 'ਤੇ ਦਿੰਦੇ ਹਾਂ। ਅਗਰਾਈਆਂ ਪੁੱਛ ਲਓ ਦਿੱਤੀਆਂ ਨੇ, ਗੁਰਪੁਰਬ ਮਨਾਏ ਨੇ, ਇੱਟਾਂ ਲਾਈਆਂ ਨੇ, ਅਤੇ ਬਹਿਣਾ ਕਿੰਨੇ ਆਣ ਕੇ, ਤੁਹਾਡੇ ਬੁੜੇ ਨੇ ਵਿੱਚ ਕਿੰਨੇ ਬਹਿ ਕੇ ਪਾਠ ਕਰਨਾ, ਜਿਹੜੇ ਮਰ ਗਏ ਉਹ ਆ ਕੇ ਬਹਿਣਗੇ, ਤੁਹਾਨੂੰ ਤਾਂ ਟਾਈਮ ਹੀ ਨਹੀਂ ਗੁਰਦੁਆਰੇ ਬਹਿਣ ਦਾ। ਇਹ ਹਾਲ ਬਰਾਂਡੇ ਕਾਹਦੇ ਵਾਸਤੇ ਬਣਾਏ ਜੀ, ਭਰੋ ਇਹਨਾਂ ਨੂੰ ਰੋਜ਼, ਸਾਰਾ ਦਿਨ ਜੋ ਮਰਜ਼ੀ ਕਰੀ ਜਾਓ, ਸਵੇਰੇ ਪਾਠ ਪੂਜਾ ਵੇਲੇ ਗੁਰਦੁਆਰਾ ਭਰ ਦਿਓ ਅੰਮ੍ਰਿਤ ਵੇਲੇ, ਅਤੇ ਸਾਧੂਆਂ ਦੀ ਸੰਗਤ ਕਰੋ। ਜਿਨ੍ਹਾਂ ਦਾ ਆਪਣਾ ਜੀਵਨ ਹੈ ਅਤੇ ਤੁਹਾਨੂੰ ਲੱਗਦੇ ਨੇ ਗੱਪਾਂ ਵਾਲੇ ਬੜੇ ਸੋਹਣੇ, ਅਤੇ ਕਰੀ ਜੋ ਮਰਜ਼ੀ, ਜਾਣ ਉੱਠਣ ਨਾ ਉੱਠਣ, ਪਾਠ ਪੂਜਾ ਕਰਨ ਨਾ ਕਰਨ, ਬਸ ਬਾਬਿਆਂ ਦੇ ਤਵੇ ਤੁਵੇ ਲਾ ਦੇਣ, ਨਿੰਦਿਆ 'ਚ ਗੰਦ ਖਾ ਕੇ ਕਾਂ ਵੀ ਖੁਸ਼ ਹੁੰਦਾ ਹੈ, ਬਗਲਾ ਵੀ ਡੱਡੂ ਖਾ ਕੇ ਖੁਸ਼ ਹੁੰਦਾ ਹੈ, ਹੰਸ ਤਾਂ ਹੀਰੇ ਮੋਤੀ ਚੁਗਦੇ, ਉਹ ਨਹੀਂ ਸੁਣਦੇ। ਨਾਮ ਜਪਣ ਜਪਾਉਣਾ, ਆ ਤੁਹਾਡੇ ਪਿੰਡ 'ਚ ਹੋਇਆ ਕੰਮ, ਸਾਡਾ ਵੀ ਸਰੀਰ ਦੇਖ ਲਓ, ਇੱਕ ਪਸਲੀ ਟੁੱਟ ਗਈ, ਇੱਕ ਅੱਖਾਂ ਪੂਰੀਆਂ ਲਾਲ ਅਤੇ ਖਰਾਬ ਨੇ, ਅਤੇ ਸਰੀਰ ਨੂੰ ਮਾੜੀ ਜਿਹੀ ਵੀ ਤਕਲੀਫ ਹੋ ਜੇ ਅਤੇ ਬੰਦਾ ਨਹੀਂ ਕੋਈ ਕਰਦਾ, ਛੱਡ ਪੈਂਦਾ। ਅਸੀਂ ਇੱਥੋਂ ਟੈਚੀ ਕੇਸ ਭਰ ਕੇ ਲਿਜਾਣੇ ਆ ਨਾ, ਤਾਂ ਕਰਕੇ ਆਏ ਬੈਠੇ ਹਾਂ, ਇੱਥੋਂ ਬੋਰੀਆਂ ਭਰ ਕੇ ਲਿਜਾਣੀਆਂ, ਅਸੀਂ ਅਗਰਾਹੀਆਂ ਕਰਕੇ ਲਿਜਾਣੀਆਂ, ਤਾਂ ਅਸੀਂ ਕਰਦੇ ਪਏ ਹਾਂ। ਜੇ ਹਾਂ ਗੁਰੂ ਨਾਨਕ ਦੇ ਮੰਗਤੇ, ਨਹੀਂ ਮੰਗਾਂਗੇ ਦਰ ਦਰ ਤੋਂ। ਜਦੋਂ ਸਾਡਾ ਬਾਬਾ ਬੋਰੀਆਂ ਭਰ ਭਰ ਕੇ ਭੇਜਦਾ, ਅਸੀਂ ਕਿਉਂ ਬੋਰੀਆਂ ਫੜ ਕੇ ਜਾਈਏ? ਸਭ ਕੁਝ ਗੁਰੂ ਨਾਨਕ ਸਾਹਿਬ ਭੇਜਦੇ ਆ, ਬਾਹਰੋਂ ਤਾਂ ਕੀ ਗਰਾਈਆਂ ਕਰਨੀਆਂ, ਪੁੱਛੇ ਵਿੱਚ ਗੋਲ ਕਲੱਬ ਦਿਓ ਜਾ ਕੇ ਵੀ, ਬਾਬਿਆਂ ਦੇ 10 ਥਾਈ ਮੱਥਾ ਟੇਕਿਆ ਜਾਂਦਾ, ਦੇ 25 ਗੋਲ ਕਾਣੇ, ਇੱਕ ਗੁਰਦੁਆਰੇ ਦੇ ਪਾਸੇ 4 ਕਮੇਟੀ ਗੋਲਕਾ ਲਾ ਦਿੰਦੀ ਚੌਂ ਬੂਹਿਆਂ 'ਤੇ, ਕਿ ਕਿਸੇ ਬੂਹੇ ਦਾ ਰੁਪਈਆ ਐਵੇਂ ਨਾ ਚਲਾ ਜਾਵੇ। ਘਰਾਂ 'ਚ ਮੰਗ ਕੇ ਲਿਆਉਂਦੀਆਂ ਕਮੇਟੀਆਂ, ਗੁਰਦੁਆਰੇ ਫਿਰ ਪਰਚੀਆਂ ਲੈ ਕੇ ਬਹਿ ਜਾਂਦੀਆਂ, ਭਾਈ ਪਹਿਲਾਂ ਪਰਚੀ ਕਟਾ ਫਿਰ ਮੱਥਾ ਟੇਕਣ ਜਾ, ਮੱਥਾ ਟੇਕ ਆਏ ਪੈਸਾ ਮੱਥਾ ਟੇਕ ਆਏ ਜੀ, ਟੇਕ ਆ ਕੇ ਹੁਣ ਜਿਹੜੇ ਜੇਬ 'ਚ ਉਹ ਵੀ ਦੇ ਕੇ ਜਾ, ਜੇਬ ਵਾਲੇ ਵੀ ਦੇ ਕੇ ਜਾ, ਸਾਡਾ ਨਾਮ ਜਪਣ 'ਤੇ ਨਹੀਂ ਖਿਆਲ ਕਮੇਟੀਆਂ ਦਾ, ਪਤਾ ਜਿਹੜੀ ਚੀਜ਼ 'ਤੇ ਖਿਆਲ ਹੈ।
ਜਪਦੇ ਅਸੀਂ ਵੀ ਨਹੀਂ, ਆਹ ਜਪਿਆ ਗਿਆ ਇੱਥੇ, ਵੇਖਿਆ ਜੀ ਸਾਰੀ ਸਾਰੀ ਰਾਤ ਸਵੇਰੇ ਕੀ ਸੁਹਣੀ ਦੇ ਪਾਠ ਦੀਆਂ ਧੁਨੀਆਂ ਪਈਆਂ ਨੇ, 22-22 ਦਿਨਾਂ ਦੇ ਮਾਂ ਸੰਪਟ ਪਾਠ ਚੱਲੇ ਆ, ਗੁਰੂ ਕੇ ਲੰਗਰ ਪ੍ਰਸ਼ਾਦ ਰੁੱਖੇ ਮਿੱਸੇ ਗੁਰੂ ਦੇ ਦਿੱਤੇ ਚੱਲੇ ਆ, ਧਨ ਕਮਾਉਣ ਵਾਸਤੇ ਸਕੂਲ ਨਹੀਂ ਬਣਾਏ ਗਏ, ਧਨ ਸਫਲਾ ਕਰਨ ਵਾਸਤੇ ਬਣਾਏ ਗਏ। ਭਲਾ ਕਰਨਾ ਜੱਗ ਦਾ ਸੰਸਾਰ ਦਾ, ਗੁਰਦੁਆਰੇ ਭਰੋ ਆਪਣੇ, ਪੂਰੇ ਗੁਰਦੁਆਰੇ ਜੇ ਤੁਸੀਂ ਰੱਖਿਆ ਹੋਵੇ ਭਾਈ, ਗੁਰਦੁਆਰੇ ਉਹਨੇ ਅੱਜ ਸਵੇਰੇ ਨਾ ਕੀਤਾ ਹੋਵੇ ਪਾਠ, ਚਾਹੇ ਸ਼ਾਮ ਨੂੰ ਰਹਿ ਰਾਸ ਨਾ ਹੋਈ ਹੋਵੇ, ਤੁਸੀਂ ਡਾਂਗਾ ਲੈ ਕੇ ਆ ਜਾਣਾ, ਨਿਕਲੋ ਬਾਬਾ ਇੱਥੋਂ ਬਾਹਰ, ਤੁਹਾਨੂੰ ਕਿਹੜੀਆਂ ਡਾਂਗਾ 'ਚ ਲਾਏਗਾ, ਤੂੰ ਸਿੱਖੜੀ, ਤੂੰ ਰਹਿ ਰਸ ਸੁਣਨੀ ਆਇਆ, ਤੂੰ ਸਵੇਰੇ ਨਹੀਂ ਆਇਆ ਦਰਬਾਰ 'ਚ, ਤੁਹਾਨੂੰ ਡਾਂਗਾ ਲੈ ਕੇ ਕੌਣ ਆਏਗਾ, ਵੀ ਕਿਉਂ ਨਹੀਂ ਆਏ ਤੁਸੀਂ ਸਿੱਖਣੀ। ਬਾਬੇ ਦਾ ਜ਼ਰੂਰੀ ਹੈ ਪਾਠ ਕਰਨਾ, ਤੁਹਾਡਾ ਸੁਣਨਾ ਨਹੀਂ ਜ਼ਰੂਰੀ। ਗੁਰਸਾਹਿਬ ਕਿਉਂ ਪ੍ਰਕਾਸ਼ ਕੀਤੇ ਜੇ ਗੁਰਸਾਹਿਬ ਨੂੰ ਪ੍ਰਤੱਖ ਜਾਗਦੀ ਜੋਤ ਗੁਰ ਘਰ ਆਈ ਸਾਡੇ, ਅਤੇ ਗੁਰਦੁਆਰੇ ਵੜਨਾ ਹੀ ਨਹੀਂ ਅਸੀਂ, ਅਸੀਂ ਵੜਾਂਗੇ ਅਤੇ ਬੱਚੇ ਆਉਣਗੇ, ਧੀਆਂ ਪੁੱਤਰ ਪੋਤਰੇ ਆਉਣਗੇ, ਗ੍ਰੰਥੀ ਨੂੰ ਮਾਫ਼ੀ ਨਹੀਂ ਇੱਕ ਦਿਨ ਦੀ ਅਤੇ ਤੁਹਾਨੂੰ 100 ਦਿਨ ਦੀ ਮਾਫ਼ੀ ਹੈ। ਤੁਸੀਂ ਸਿੱਖਣੀ ਜੇ ਤੁਹਾਡਾ ਗੁਰਦੁਆਰਾ ਨਹੀਂ, ਤੁਹਾਡਾ ਧਰਮ ਨਹੀਂ ਸਵੇਰੇ ਉੱਠਣਾ। ਪੁੱਛੋ ਬਾਬਾ ਖੇਮ ਸਿੰਘ ਜੀ, ਪਿੰਡ ਤੋਂ ਵੱਡਾ ਡੇਰਾ ਹੈ, ਬਾਬਾ ਖੇਮ ਸਿੰਘ ਜੀ ਕਹਿੰਦੇ ਮਾਰ ਮਾਰ ਕੇ ਧੱਕੇ ਬਾਹਰ ਕੱਢੋ ਜੀ, ਅੱਜ ਸਵੇਰੇ ਸੁਖਮਣੀ 'ਚ ਨਹੀਂ ਆਇਆ ਇੱਕ ਬੰਦਾ, ਇੱਕ ਬੀਬੀ, ਇੱਕ ਟਰੱਕ ਸੰਗਤ ਦਾ ਆ ਗਿਆ, ਕਹਿੰਦੇ ਜੀ ਦਰਸ਼ਨ ਕਰਨ ਆਏ ਹਾਂ ਅਤੇ ਰਾਤ ਰਹਿਣਾ। ਮਹਾਂਪੁਰਸ਼ ਕਹਿੰਦੇ ਰਹਿ ਪਓ, ਸਵੇਰੇ ਸੁਖਮਣੀ ਸਾਹਿਬ ਦਾ ਪਾਠ 3 ਵਜੇ ਸ਼ੁਰੂ ਆਉਂਦਾ ਹੈ ਅਤੇ 2:30 ਵਜੇ ਤੁਸੀਂ ਸੁਖਮਣੀ 'ਚ ਆਉਣਾ ਸਾਰਿਆਂ ਨੇ ਜੀ, ਆਵਾਂਗੇ। ਸੇਵਾਦਾਰ ਜ਼ੋਰ ਲਾਉਂਦੇ ਰਹੇ, ਉਠਾਉਂਦੇ ਰਹੇ, ਨਹੀਂ ਉੱਠਦੇ ਅਸੀਂ, ਅਸੀਂ ਥੱਕੇ ਹੋਏ ਹਾਂ। ਬਾਬਾ ਜੀ ਉਹ ਪਹਿਲਾਂ ਤਾਂ ਬਾਣੇ ਜੇ ਮਾਰਦੇ ਰਹੇ, ਫਿਰ ਉੱਠੇ ਹੀ ਨਹੀਂ, ਫਿਰ ਜਵਾਬ ਹੀ ਦੇ ਤਾ, ਕਿਉਂ ਸਾਨੂੰ ਵਾਰ ਵਾਰ ਤੰਗ ਕਰਦੇ ਜੀ, ਅਸੀਂ ਗਲਤੀ ਕਰ ਲਈ ਇੱਥੇ ਆ ਗਏ ਰਾਤ ਕੱਟਣ ਵਾਸਤੇ, ਯਾਤਰਾ ਕਰਨ ਵਾਸਤੇ, ਗੁਰਦੁਆਰੇ ਕਿਤੇ ਥੋੜ੍ਹੇ ਨੇ, ਸਰਾਵਾਂ ਥੋੜ੍ਹੀਆਂ, ਤੁਸੀਂ ਸਾਡੇ ਮਗਰ ਹੀ ਪੈ ਗਏ ਜੇ। ਬਾਬਾ ਜੀ ਨੇ ਫਿਰ ਸੇਵਾਦਾਰ ਭੇਜੇ, ਕਹਿੰਦੇ ਬਾਹਰ ਕੱਢੋ, ਕਹਿੰਦੇ ਸੰਗਤ ਹੈ, ਅਸੀਂ ਸੰਗਤ ਦੀ ਬੇਇੱਜ਼ਤੀ ਕਰਦੇ। ਬਾਬਾ ਜੀ ਕਹਿੰਦੇ ਸੰਗਤ ਹੈ, ਇਹ ਸੰਗਤ ਹੈ ਜਿਹੜੇ ਅੰਮ੍ਰਿਤ ਵੇਲੇ ਗੁਰਧਾਮਾਂ ਦੀ ਯਾਤਰਾ ਕਰਦੇ ਆ, ਗੁਰੂ ਘਰ ਦੇ ਦਰਸ਼ਨ ਕਰਨਾ ਅਤੇ ਉੱਠਣਾ ਪਾਪ ਸਮਝਦੇ ਆ, ਬਾਣੀ ਸਮਝੀਏ, ਤੁਸੀਂ ਸੰਗਤ ਜੇ? ਕਹਿੰਦੇ ਸੰਗਤ ਨੂੰ ਧੱਕੇ ਮਾਰਦੇ ਜੇ, ਸੰਗਤ ਨੂੰ ਕੱਢਦੇ ਜੇ। ਮਹਾਂਪੁਰਸ਼ ਕਹਿੰਦੇ ਤੁਸੀਂ ਸੰਗਤ ਜੇ, ਸੰਗਤ ਹੋਵੇ ਤਾਂ ਚਰਨ ਧੋ ਕੇ ਪੀਵਾਂਗੇ, ਸੰਗਤ ਹੋਵੇ ਤਾਂ ਧੂੜ ਮੱਥੇ ਨੂੰ ਲਾਵਾਂਗੇ, ਕੁਸੰਗੀਆਂ ਦੇ ਲਾਵਾਂਗੇ, ਕੁਸੰਗਤ ਦੇ ਲਾਵਾਂਗੇ, ਸੰਗਤ ਦਾ ਚੋਲਾ ਪਾ ਕੇ ਕੰਮ ਕੁਸੰਗਤ ਵਾਲੇ ਕਰੋ ਜੀ। ਸੰਗਤ ਹੋਏਗੀ ਤਾਂ ਅਸੀਂ ਵੀ ਕਰਾਂਗੇ ਸੰਗਤ ਵਾਲੇ ਕੰਮ, ਤੁਸੀਂ ਨਾ ਉੱਠੋ, ਨਾ ਬੈਠੋ, ਨਾ ਗੁਰਦੁਆਰੇ ਆਓ, ਨਾ ਪਾਠ ਕਰੋ। ਤੁਹਾਨੂੰ ਪਹਿਲਾਂ ਕਿਹਾ ਸੀ, ਸਾਡੇ ਇੱਥੇ ਲਿਹਾਜ਼ ਨਹੀਂ ਚੱਲਦਾ, ਸਾਰਾ ਦਿਨ ਸੇਵਾ ਹੈ ਭਾਈ, ਕੋਈ ਵੀ ਆਣ ਕੇ ਲੰਗਰ 'ਚ ਮੰਗੇ ਚਾਹ ਦਿਓ, ਜੇ ਕੋਈ ਫਿੱਕੀ ਮੰਗੇ ਉਹਨੂੰ ਫਿੱਕੀ ਦੇ ਦਿਓ, ਦੁੱਧ ਮੰਗਣ ਬੀਬੀਆਂ ਕੋਈ ਬੱਚਿਆਂ ਵਾਸਤੇ ਦੁੱਧ ਦੇ ਦਿਓ, ਪ੍ਰਸ਼ਾਦਾ ਦਿਓ, ਖੀਰ ਖਵਾਓ, ਖਿਚੜੀ ਖਵਾਓ,
ਮੱਖਣ ਚੜ੍ਹਨੀ ਸੰਗਤ ਵਿੱਚ ਵਰਤਾਓ, ਵਧੀਆ ਪ੍ਰਸ਼ਾਦਾ ਸੰਗਤ 'ਚ ਵਧੇ, ਵਧੀਆ ਪ੍ਰਸ਼ਾਦਾ ਹੋਵੇ, ਕਮੀ ਨਾ ਹੋਵੇ, ਰੋਟੀ ਸੜੀ ਨਾ ਹੋਵੇ, ਸੋਹਣੇ ਪ੍ਰਸ਼ਾਦੇ ਪੁੱਛੋ, ਸਾਹਿਬ ਦਾ ਪ੍ਰਸ਼ਾਦਾ ਚੱਕ ਕੇ ਵੇਖ ਲਓ, ਸੱਜਾ ਖੱਬਾ ਪੁੱਠਾ ਸਿੱਧਾ ਕਰਕੇ, ਡਰ ਨਾਲ ਸੰਗਤਾਂ ਬਣਾਉਣੀ। ਸੇਵਾ ਹੈ ਸੰਗਤ ਦੀ, ਸਾਧ ਸੰਗਤ ਦੀ। ਧਰਮ ਚਲਾਵਣ ਸੰਤ ਉਭਾਰਨ, ਦੁਸ਼ਮਣ ਕੋ ਮੂੜ ਅਪਾਰਨ। ਗੁਰੂ ਪੀਰ ਆਉਂਦੇ ਧਰਮ ਦੇ ਕਾਰਜਾਂ ਵਾਸਤੇ। ਪੜੋ, ਸਭ ਥਾਈ ਹੋਏ ਸਹਾਇ, ਸਭ ਤਾਈ ਹੋਏ ਸਹਾਇ, ਧੰਨ ਗੁਰੂ ਗੋਬਿੰਦ ਸਿੰਘ ਜੀ, ਸਭ ਤਾਈ ਹੋਏ ਸਹਾਇ। ਸ਼ਬਦ ਨਹੀਂ ਸ਼ੁਰੂ ਹੋਇਆ ਹੁੰਦਾ, ਸਭ ਥਾਈ ਹੋਏ ਸਹਾਇ। ਆਹ ਮੇਰੇ ਵੀਰ ਜੀ 100 ਰੁਪਈਆ ਲਿਆਏ ਜੀ, ਸਭ ਥਾਈ ਹੋਏ ਸਹਾਇ। ਭੈਣ ਜੀ ਲਿਆਏ ਜੀ 50 ਰੁਪਈਏ, ਸਭ ਥਾਈ ਹੋਏ ਸਹਾਇ। ਸ਼ਬਦ ਦੀ ਪੰਕਤੀ ਨਹੀਂ ਪੜ੍ਹਦੇ, ਨੋਟ ਗਿਣਦੇ ਆ। ਇੱਥੇ ਕੋਈ ਹੈ ਮਸਲਾ? ਇਹ ਉਪਦੇਸ਼ ਵਾਲੀਆਂ ਗੱਲਾਂ ਨੇ, ਹਉਮੈ ਵਾਲੀਆਂ ਨੇ। ਕੋਈ ਮਸਲਾ ਹੈ ਵੀ ਆਈ ਸੰਗਤ, ਵੇਖਣਾ ਵੀ ਜੇਬ 'ਚੋਂ ਕਿੰਨੇ ਕੁ ਪੈਸੇ ਕੱਢਦੇ, ਕਿੰਨੇ ਕੁ ਗੋਲਕ 'ਚ ਪਾਉਂਦੇ। ਜੇ ਵਾਹਵਾ ਵੱਡਾ ਨੋਟ ਰੱਖਿਆ ਤਾਂ ਵੱਡਾ ਸਰੋਪਾ, ਛੋਟਾ ਰੱਖਿਆ ਛੋਟਾ ਸਰੋਪਾ। ਬਹੁਤੀ ਮਾਇਆ ਤਾਂ ਵੱਡਾ ਮਾਣ। ਅਸੀਂ ਉੱਥੇ ਸੇਵਾਦਾਰ ਨੂੰ ਦੇ ਤੇ ਵੀ ਸਰੋਪੇ, ਹਜ਼ੂਰ ਸਾਹਿਬ ਸੇਵਾ ਚੱਲਦੀ ਸੀ, ਉਹ ਕਹਿੰਦਾ ਜੀ ਸਰੋਪਾ ਲੈ ਕੇ ਲੋਕ ਖੁਸ਼ ਹੁੰਦੇ ਆ, ਅਤੇ ਸਰੋਪੇ ਮੈਂ ਕਿਹਾ ਰੱਖ ਲਾ ਭਾਈ ਲਿਆ ਕੇ। ਸਰੋਪੇ ਉਹਨੇ ਰੱਖ ਲਏ, ਵਧੀਆ ਲੰਗਰ ਚੱਲਦਾ ਸੀ, ਸੰਗਤਾਂ ਮਾਇਆ ਵੀ ਦਿੰਦੀਆਂ ਸੀ ਉਹ ਲੰਗਰ 'ਚ। ਹੁਣ ਕਈ ਪਾਉਂਦੇ ਸੀ 50 ਰੁਪਈਏ, ਕੋਈ 10 ਰੁਪਈਏ, ਕੋਈ 500 ਰੁਪਈਆ, ਕੋਈ 50 ਰੁਪਈਏ, ਕੋਈ 100 ਰੁਪਈਆ, ਕੋਈ 500। 1000 ਦਾ ਨੋਟ ਵੀ ਹੈਗਾ ਸੀ ਉਦੋਂ। ਉਹਨੇ 4 ਤਰ੍ਹਾਂ ਦੇ ਸਰੋਪੇ ਰੱਖ ਲਏ। ਇੱਕ ਨੇ 1000 ਦਾ ਨੋਟ ਪਾਇਆ, ਉਹਨੇ ਵਧੀਆ ਸਰੋਪਾ ਦਿੱਤਾ। ਦੂਜੀ ਮਾਈ ਨੇ 50 ਦਾ ਨੋਟ ਪਾਇਆ, ਉਹਨੇ ਨਿੱਕਾ ਜਿਹਾ ਸਰੋਪਾ ਦਿੱਤਾ। ਕਹਿੰਦੀ ਬਾਬਾ ਮੇਰਾ ਆ ਛੋਟਾ ਹੈ ਸਰੋਪਾ। ਉਹ ਕਹਿੰਦਾ ਬੀਬੀ ਤੇਰਾ ਨੋਟ ਵੀ ਛੋਟਾ ਸੀ। ਬਾਬਾ ਜੀ ਮੇਰਾ ਸਰੋਪਾ ਛੋਟਾ ਹੈ। ਉਹਨੇ ਦੂਜੀ ਮਾਈ ਵੱਲ ਨਿਗਾਹ ਜੀ ਮਾਰੀ, ਨਾ ਵੱਡਾ ਵਧੀਆ ਸਰੋਪਾ, ਸਿਰਕੀ ਪੂਰਾ ਵਧੀਆ। ਉਹ ਕਹਿੰਦੇ ਤੇਰਾ ਨੋਟ ਵੀ ਛੋਟਾ ਸੀ, ਇਹ ਕੀ ਹੈ ਭਲਾ? ਇਹ ਦੁਕਾਨਦਾਰੀ। ਜੇ 20 ਰੁਪਈਆਂ ਵਾਲਾ ਸਰੋਪਾ ਸਾਡਾ, 20-25 ਵਾਲਾ ਸਰੋਪਾ ਸਾਡਾ 500 'ਚ ਵਿਕੇ, ਸਾਨੂੰ ਹੋਰ ਕੀ ਚਾਹੀਦਾ? 100 ਕੁ ਵਾਲਾ ਸਰੋਪਾ ਸਾਡਾ 1000 'ਚ ਵਿਕ ਜੇ, ਸਾਨੂੰ ਹੋਰ ਕੀ ਚਾਹੀਦਾ? ਸੇਵਾ ਵੱਡੀ ਚੀਜ਼ ਹੈ। ਪੈਸਿਆਂ ਵੱਲ ਨਾ ਦੇਖੋ, ਸਾਧ ਸੰਗਤ ਨੂੰ ਬਿਠਾ ਕੇ ਪ੍ਰਸ਼ਾਦੇ ਪਾਣੀ ਛਕਾਓ, ਕਿਸੇ ਮਾਇਆ ਨੂੰ ਨਾ ਗਿਣਤੀ ਕਰੋ, ਗੁਰੂ ਸਾਹਿਬ ਦੀ ਮਾਇਆ ਹੈ। ਸਮਾਗਮ ਕਰੋ, ਕਦੀ ਮਾਇਆ ਦੀਆਂ ਗਿਣਤੀਆਂ ਨਾ, ਪੜਾ ਬਹੁਤ ਚੰਗਾ ਹੈ, ਬਹੁਤ ਚੰਗਾ। ਤੁਸੀਂ ਪਿੰਡ 'ਚੋਂ ਥੋੜ੍ਹੀ ਥੋੜ੍ਹੀ ਮਾਇਆ ਇਕੱਠੀ ਕਰਕੇ ਗੁਰਦੁਆਰਾ ਬਣਾਉਂਦੇ ਜੇ, ਲੰਗਰ ਲਾਉਂਦੇ ਜੇ, ਗੁਰਪੁਰਬ ਮਨਾਉਂਦੇ ਜੇ, ਕਿੰਨਾ ਚੰਗਾ ਹੈ, ਧਨ ਸਫਲਾ ਹੁੰਦਾ ਹੈ। ਪਰ ਇੱਧਰ ਨਹੀਂ ਤੁਰ ਪੈਣਾ, ਮਾਇਆ ਵਾਲੇ ਪਾਸੇ ਪਿੱਠ ਰੱਖਣੀ, ਗੁਰੂ ਵਾਲੇ ਪਾਸੇ ਮੁੱਖ ਰੱਖਣਾ ਹੈ। ਗੁਰੂ ਸਾਹਿਬ ਆਪੇ ਸਾਰੇ ਕਾਰਜ ਕਰੀ ਜਾਣਗੇ।
ਅਤੇ ਜਿੰਨੇ ਜਪ ਤਪ ਸਿਮਰਨ ਹੋਣ, ਜਿੰਨਾ ਨਾਮ ਜਪਿਆ ਜਾਏ। ਇੱਕ ਇੱਕ ਰਾਤ ਬਹੁਤ ਹੀ ਚੰਗੀ ਹੈ ਜਿਹੜੀ ਗੁਰਸਾਹਿਬ ਦੇ ਨਾਮ ਜਪਿਆ ਬੀਤਦੀ ਹੈ। ਇਹ ਗੁਰਸਾਹਿਬ ਹੀ ਤਰਸ ਕਰਕੇ ਲੈ ਰਹੇ ਨੇ ਕਿ ਸਿਆਣਪਣੀ, ਕੋਈ ਚਤਰਾਈ ਨਹੀਂ ਸਿਆੜੀ, ਕੋਈ ਸਿਆਣਪਣੀ ਨਾ ਹੀ ਅਸੀਂ ਕਰ ਸਕਦੇ ਹਾਂ। ਮੈਂ ਤਾਂ ਕੁਝ ਗੱਲਾਂ ਸੰਗਤਾਂ ਨੂੰ ਕਹੀਆਂ ਨੇ ਵੀ ਅਸੀਂ ਜ਼ਰੂਰ ਸਵੇਰੇ ਉੱਠ ਕੇ ਨਾਮ ਜਪੀਏ, ਬਾਣੀ ਪੜ੍ਹੀਏ, ਘਰ ਸਾਡੇ 2:30-3 ਵਜੇ ਤੋਂ ਬਾਅਦ ਭਾਂਡੇ ਖੜਕਣੇ ਸ਼ੁਰੂ ਹੋ ਜਾਣ, ਟੂਟੀਆਂ ਚੱਲ ਪੈਣ, ਬੱਤੀਆਂ ਜਾਗ ਪੈਣ, ਆਪਾਂ ਉੱਠ ਕੇ ਇਸ਼ਨਾਨ ਕਰ ਲਈਏ, ਹਰਿਮੰਦਰ ਸਾਹਿਬ ਦਾ ਕੀਰਤਨ ਸੁਣ ਲਈਏ, ਘਰ ਬਹਿ ਕੇ ਪਾਠ ਕਰ ਲਈਏ, ਗੁਰਦੁਆਰੇ ਚਲੇ ਜਾਈਏ। ਗੁਰਦੁਆਰੇ ਦੀ ਸੇਵਾ ਐਵੇਂ ਨਹੀਂ ਮਿਲਦੀ। ਇਹ ਜੇ ਕਰਮਾਂ 'ਚ ਨਾ ਲਿਖਿਆ ਹੋਵੇ, ਗੁਰੂ ਘਰ ਦੀ ਸੇਵਾ ਉਹਨਾਂ ਨੂੰ ਮਿਲਦੀ ਜਿਹਨਾਂ ਜਿਹੜੇ ਪਹਿਲੋਂ ਲਿਖਾ ਕੇ ਆਏ ਕਰਮਾਂ 'ਚ, ਭਾਗਾਂ 'ਚ ਲਿਖਾ ਕੇ ਆਏ ਨੇ, ਉਹਨਾਂ ਨੂੰ ਗੁਰੂ ਘਰ ਦੀ ਸੇਵਾ ਮਿਲਦੀ। ਪੂਰਬਲੇ ਕਰਮ ਹੋਣ, ਭਗਤੀ ਹੋਵੇ ਤਾਂ ਗੁਰਦੁਆਰੇ ਦੀ ਸੇਵਾ ਮਿਲਦੀ ਹੈ, ਕੋਈ ਵੀ ਸੇਵਾ ਜਿਹੜੀ। ਇਹ ਪਿਛਲੇ ਭਾਗ ਹੋਣ, ਪਾਠੀ ਸਿੰਘਾਂ ਨੇ 20 ਦਿਨ ਪੂਰੀ ਡਿਊਟੀ ਦਿੱਤੀ, ਜਿੰਨੇ ਵੀ ਪਾਠੀ ਸਿੰਘ ਨੇ ਨਾ, ਗੁਰੂ ਗ੍ਰੰਥ ਸਾਹਿਬ ਦੇ ਪਾਠੀ ਸਿੰਘ ਵੀ ਨੇ, 20 ਦਿਨ ਅੰਦਰ ਰਹੇ ਆ। ਸੰਗਤ ਦੀ ਰੰਗਤ ਹੁੰਦੀ, ਇਹ ਇਹਨਾਂ ਪਾਠੀਆਂ ਨੂੰ ਖੜ੍ਹੇ ਕਰ ਲਓ ਵੀ ਤੁਸੀਂ ਕਿੰਨੇ ਪੈਸੇ ਕੀਤੇ ਆ 20 ਦਿਨ ਅੰਦਰ ਪਾਠ ਕੀਤਾ। ਸਾਰੇ ਪਾਠੀ ਸਿੰਘ ਖੜ੍ਹੇ ਹੋਏ ਜੀ, ਸਾਰੇ ਖੜ੍ਹੇ ਹੋ ਜਾਓ ਜਿੰਨਿਆਂ ਨੇ ਅੰਦਰ ਸੇਵਾ ਕੀਤੀ, ਖੜ੍ਹੇ ਹੋ। ਬਾਕੀ ਜੇ ਅੰਦਰ ਗਿਆ ਉਹ ਵੀ ਕੱਢ ਲਿਆਵੋ, ਚਾਹ ਚੂ ਪੀਣ ਚਲੇ ਗਏ ਲੈ ਆਓ। ਇਹਨਾਂ ਗੁਰਮੁਖਾਂ ਨੇ 1 ਰੁਪਈਆ ਵੀ ਨਹੀਂ ਲਿਆ, 1 ਵੀ। ਗ੍ਰਿਸ਼ਤੀ ਨੇ ਬੱਚਿਆਂ ਆ ਲਿਆ, ਬਾਬਾ ਜੀ ਕਿਰਪਾ ਕਰਨਗੇ, ਬਾਕੀ ਸਾਰਾ ਸਾਲ ਪਾਠ ਕਰ ਲਵਾਂਗੇ, ਭੇਟਾ ਲੈ ਲਵਾਂਗੇ ਸੰਗਤਾਂ ਤੋਂ। ਜੇ ਮਹਾਂਪੁਰਸ਼ਾਂ ਵੱਲੋਂ ਨਾਮ ਜਪਣ ਦਾ ਪ੍ਰੋਗਰਾਮ ਰੱਖਿਆ ਗਿਆ ਹੈ, ਭੇਟਾ ਨਹੀਂ ਲੈਣੀ ਇਹਨਾਂ। ਕਿਸੇ ਪਾਠੀ ਸਿੰਘ ਨੇ 1 ਰੁਪਈਆ ਵੀ ਮਾਇਆ ਲੈਣੀ ਨਹੀਂ 20 ਦਿਨਾਂ ਦੀ, 20-22 ਦਿਨਾਂ ਦੀ। ਤੁਸੀਂ ਕੋਈ ਪਾਠੀ 1 ਲਿਆ ਦਿਓ ਜਿਹੜਾ 20 ਦਿਨ ਅੰਦਰ ਰਹੇ ਗੁਰੂ ਗ੍ਰੰਥ ਸਾਹਿਬ ਦਾ ਪਾਠੀ, ਅਤੇ ਉਹ ਕਹੇ ਬਾਬਾ ਜੀ ਮੈਂ ਭੇਟਾ ਨਹੀਂ ਲੈਣੀ। ਪਹਿਲੀ ਗੱਲ ਤਾਂ ਉਹਨੇ ਅੰਦਰ ਤੋਂ ਹੀ ਡਰ ਜਾਣਾ, ਤੁਸੀਂ ਭਾਵੇਂ ਮੈਨੂੰ 2 ਪੈਸੇ ਦਿਓ, ਮੈਂ ਨਹੀਂ ਜਾਂਦਾ ਅੰਦਰ। ਉਹਨੇ ਅੰਦਰ ਹੀ ਨਹੀਂ ਜਾਣਾ, ਪੈਸੇ ਦਿੱਤਿਆਂ ਵੀ ਨਹੀਂ ਜਾਣਾ। ਇਹ ਨਾ ਸੰਤਾਂ ਮਹਾਂਪੁਰਖਾਂ ਦਾ ਪ੍ਰਤਾਪ ਇਹਨਾਂ ਨੂੰ ਬੰਨੀ ਖੜੋਤਾ ਸਾਰਿਆਂ ਨੂੰ, ਸਾਰੀਆਂ ਸੰਗਤਾਂ ਨੂੰ, ਜਿਹੜੀਆਂ ਬੀਬੀਆਂ ਅੰਦਰ ਲੱਗੀਆਂ, ਸਾਰੀਆਂ ਪ੍ਰੇਮ ਦੀਆਂ ਬੱਧੀਆਂ ਸੇਵਾ ਕਰਨੀਆਂ ਸੀ ਦਿਨ ਰਾਤ। ਇਹ ਸਾਰੇ ਝੋਲੀਆਂ ਭਰ ਕੇ ਜਾਣਗੇ ਇੱਥੋਂ, ਇਹਨਾਂ ਛੋਟੀ ਚੀਜ਼ ਕੀ ਲੈ ਕੇ ਕਰਨੀ, ਵੱਡੇ ਪਾਠ 'ਚ ਵੱਡੀ ਚੀਜ਼ ਮੰਗਿਓ ਗੁਰੂ ਸਾਹਿਬ ਤੋਂ। ਭਾਈ ਜਿਨ੍ਹਾਂ ਨੇ ਸੇਵਾ, ਬਹਿ ਜਾਓ ਸਾਰੇ, ਵੱਡੇ ਪਾਠ 'ਚ ਜਿਨ੍ਹਾਂ ਸੇਵਾ ਕੀਤੀ ਉਹ ਵੱਡੀਆਂ 'ਚ ਦਾਤਾਂ ਮੰਗਿਓ, ਛੋਟੀਆਂ ਕਿਉਂ ਮੰਗਣੀਆਂ। ਹਰ ਸਾਲ ਹੀ ਪਾਠ ਰੱਖਣਾ ਹੈ, ਇਹ ਤਾਂ ਪਤਾ ਨਹੀਂ ਕਿਵੇਂ ਭਾਅ ਖੁੱਲ੍ਹ ਗਏ ਤੁਹਾਡੇ। ਮਾਘ ਦੇ ਮਹੀਨੇ ਦੀ ਤਰੀਕ ਤਾਂ ਮਿਲਦੀ ਨਹੀਂ ਕਿਸੇ ਨੂੰ, ਮਾਘ ਦੇ ਮਹੀਨੇ 'ਚ ਮੰਗ ਬਹੁਤ ਹੈ ਨਾ ਸੰਗਤਾਂ ਦੀ ਜੀ, ਮਾਘ ਦਾ ਮਹੀਨੇ ਸਾਨੂੰ 1 ਦਿਨ ਹੀ ਦੇ ਦਿਓ, ਘੰਟਾ ਹੀ ਦੇ ਦਿਓ, 2 ਦਿਨ ਦੇ ਦਿਓ। ਤੁਹਾਡੇ ਕਿਰਪਾ ਹੋ ਗਈ ਇੱਥੇ ਕੰਡੇ ਬਣਨੇ,
ਚਲੋ ਗੁਰੂ ਸਾਹਿਬ ਨੇ ਇਹ ਪਰਿਵਾਰ 'ਤੇ ਕਿਰਪਾ ਕੀਤੀ ਹੈ। ਕਦੀ ਪੁੱਛੋ ਕਦੀ ਬਰਨਾਲੇ ਭਦੌੜ ਇੱਧਰ ਉੱਧਰ, ਜਿੱਥੇ ਇਹਨਾਂ ਦਾ ਮਨ ਪੂਰਾ ਲੱਗਦਾ ਉੱਥੇ ਨਾਲ ਸੰਗਤ ਨੂੰ ਜਾ ਕੇ ਸਾਰਾ ਦਿਨ ਹਫ਼ਤੇ 'ਚ ਇੱਕ ਦੋ ਵਾਰੀ ਸੇਵਾ ਕਰਕੇ ਆਉਂਦੇ ਆ। ਮੈਂ ਜੀ ਨੂੰ ਵੀ ਕਿਹਾ ਹੋਇਆ ਵੀ ਜਿੰਨਾ ਪਰਉਪਕਾਰ ਕੀਤਾ ਜਾਏ ਉਨਾ ਪਰਉਪਕਾਰ ਕਰਿਓ, ਦਵਾਈਆਂ ਬੂਟੀਆਂ ਦੇ ਕੇ। ਗੁਰੂ ਸਾਹਿਬ ਕਾਰੋਬਾਰ 'ਚ ਬਰਕਤ ਪਾਉਣ। ਆਪਾਂ ਦੁਖੀਆਂ ਦਾ, ਮਰਦਿਆਂ ਦਾ ਆ ਵਾਹਿ ਜੀ ਨੇ ਵਾਹਵਾ ਖਰਚਾ ਕੀਤਾ ਪੰਡਾਲ ਪੰਡੂਰ ਲਾ ਕੇ ਨਾ, ਵਿਆਹਾਂ 'ਤੇ ਇੰਨਾ ਖਰਚਾ ਹੁੰਦਾ ਅਤੇ ਅਸੀਂ ਵਿਆਹ ਦਾ ਤਾਂ ਇਹਨਾਂ ਦਾ ਬਚਾਤਾ ਸੀ। ਰਾਤ ਨੂੰ 1 ਵਜੇ ਫੋਨ ਕੀਤਾ, ਮੁੰਡਾ ਲੈ ਕੇ ਆਓ ਕੁੜੀ ਤੋਰੀਏ ਤੁਹਾਡੇ ਨਾਲ, ਸੁੱਤੇ ਪਿਆਂ ਨੂੰ ਉਠਾ ਕੇ ਵੀ ਮੁੰਡੇ ਨੂੰ ਲੈ ਕੇ ਆਓ, ਅਸੀਂ ਕੁੜੀ ਤੋਰਨੀ ਹੈ, ਕੁੜੀ ਵਾਲੇ ਵੀ ਬੈਠੇ ਇੱਥੇ ਅਤੇ ਰਾਤੀ ਕੀਰਤਨ ਕਰਦੇ ਰਹੇ ਸਾਰੀ ਰਾਤ ਉੱਥੇ। ਫਿਰ ਇਹ ਪਹੁੰਚ ਗਏ, ਇਸ਼ਨਾਨ ਪਾਣੀ ਕਰਕੇ ਕੁੜੀ ਤੋਰਤੀ ਰਾਤੋ ਰਾਤ ਹੀ। ਸਵੇਰੇ ਪਤਾ ਲੱਗਿਆ ਕੁੜੀ ਆ ਗਈ, ਸ਼ਾਮੀ ਪਤਾ ਹੀ ਨਹੀਂ ਸੀ ਕੁੜੀ ਲੈਣ ਜਾਣਾ ਵਿਆਹੁਣ। ਸਾਰੇ ਖਰਚੇ ਬਚਾ ਤੇ, ਸੁੱਤੇ ਪਿਆ ਹੀ ਸੁਪਨੇ 'ਚ ਹੀ ਵਿਆਹ ਹੋ ਗਿਆ। ਸਵੇਰੇ ਉੱਠੇ ਤਾਂ ਆਸ ਪਾਸ ਵਾਲੇ ਤਾਂ ਘਰ ਨੂੰ ਆਈ ਹੋਈ ਸੀ ਵੀ ਸੁਪਨੇ 'ਚ ਹੀ ਲੈ ਆਏ ਜੇ, ਸ਼ਾਮੀ ਤਾਂ ਤੁਹਾਡੇ ਗੱਲਬਾਤ ਹੀ ਨਹੀਂ ਸੀ ਉੱਥੇ ਵਿਆਹ ਦੀ। ਸੰਗਤ ਵਾਸਤੇ ਕਰਨਾ ਬਹੁਤ ਚੰਗਾ ਲੇਖੇ ਲੱਗਦਾ, ਵਿਆਹਾਂ ਸ਼ਾਦੀਆਂ 'ਚ ਫਾਲਤੂ ਖਰਚਾ ਨਹੀਂ ਰੋੜਨਾ। ਮਹਾਂਪੁਰਸ਼ਾਂ ਨਾਲ, ਸੰਗਤਾਂ ਨਾਲ, ਗੁਰੂ ਗ੍ਰੰਥ ਸਾਹਿਬ ਦੇ ਨਾਲ ਕਰਨਾ, ਬਹੁਤ ਚੰਗੇ ਸੰਯੋਗ ਬਣਨਗੇ, ਸੁੱਖ ਰਹੇਗਾ ਘਰ ਵਿੱਚ। ਹੁਣ ਹੁਕਮਨਾਮਾ, ਜਿਹੜੇ ਬੱਚੇ ਇੱਥੇ ਰੋਜ਼ ਹਾਜ਼ਰੀਆਂ ਭਰਦੇ ਰਹੇ ਨੇ ਉਹਨਾਂ ਵਾਸਤੇ ਉਹਨਾਂ ਨੂੰ ਪ੍ਰਸ਼ਾਦ ਦੇਵਾਂਗੇ, ਸਰੋਪਾ ਪ੍ਰਸ਼ਾਦ ਕੜੀਆਂ ਬੱਚਿਆਂ ਨੂੰ ਉਤਸ਼ਾਹਤ ਕਰਨ ਵਾਸਤੇ। ਬਾਕੀ ਸਭ ਨੂੰ ਪ੍ਰਸ਼ਾਦ ਮਿਲ ਗਏ, ਜਿਹੜੇ ਸਕੂਲ ਵਾਲੇ ਬੱਚੇ ਮੈਡਮਾਂ ਉਹ ਹੁਣ ਆ ਜਾਓ ਨਾਲ ਹੀ ਹੁਕਮਨਾਮੇ ਤੋਂ ਬਾਅਦ, ਅਤੇ ਪ੍ਰਸ਼ਾਦ ਦੇਗ ਤਿਆਰ ਹੈ। ਵਾਹਵਾ ਕੜਾ ਪ੍ਰਸ਼ਾਦ ਬਣਾਉਣਾ, ਇਹਨਾਂ ਨੇ ਅੱਧੀ ਕੁ ਬਾਲਟੀ ਬਣਾਈ ਸੀ। ਮੈਂ ਕਿਹਾ ਵੀ ਇਹ ਕੀ ਕੀਤਾ, ਅਸੀਂ ਤਾਂ ਚਾਰ ਚਾਰ ਬਾਲਟੀ ਬਣਾਉਣੇ, ਉਹਨੇ ਮਾਂ ਸੰਪੜ ਤੇ, ਇਹਨਾਂ ਨੂੰ ਪਤਾ ਨਹੀਂ ਸੀ। ਇਹਨਾਂ ਨੇ ਕਿਹਾ ਸ਼ਾਇਦ ਚੂੰਡੀ ਨਾਲ ਸਰਦਾ ਵੇ। ਮੈਂ ਕਿਹਾ ਸਾਰੀ ਰਾਤ ਪਾਉਣਾ ਹੈ ਅਤੇ ਗੱਫਾ ਦੇਣਾ ਹੈ। ਉਹ ਫਿਰ ਵੇਖ ਲੈਂਦੇ ਨੇ ਵੀ ਸੰਗਤ ਬਹੁਤ ਹੀ ਹੈ ਅਤੇ ਪ੍ਰਸ਼ਾਦ ਉਨਾ ਹੀ ਘੱਟ ਕਰ ਦਿਓ। ਕਿਹੜੇ ਭਾਈ ਪ੍ਰਸ਼ਾਦ ਹੀ ਲੈਣਾ, ਕੋਈ ਢਿੱਡ ਭਰਨਾ ਨਹੀਂ ਬਈ, ਪ੍ਰਸ਼ਾਦ ਦਾ ਤਾਂ ਢਿੱਡ ਭਰਨਾ ਸੀ, ਰੱਜ ਕੇ ਛਕਣਾ ਗੱਫਾ। ਅੱਜ ਕੱਲ੍ਹ ਤਾਂ ਮਿੱਠੇ ਮੁੱਠੇ ਦਾ ਬਹੁਤਾ ਹੈ ਨਹੀਂ ਨਾ, ਜਦੋਂ ਪਹਿਲੀਆਂ ਸਮਿਆਂ 'ਚ ਹੁੰਦਾ ਸੀ ਸਾਡੇ ਮਹਾਂਪੁਰਸ਼ ਜਿੰਨਾ ਹੱਥ 'ਤੇ ਰੱਖਿਆ ਜਾਂਦਾ ਸੀ ਉਨਾ ਤੱਤਾ ਤੱਤਾ ਖੜਾ ਰੱਖਦੇ ਸੀ। ਸਾਰਾ ਦਿਨ ਸੇਵਾ ਕਰਾਉਣੀ, ਗਰਮ ਗਰਮ ਗੱਫਾ ਕੜਾਹ ਪ੍ਰਸ਼ਾਦ ਹੱਥ ਪਾ ਦੇਣਾ, ਸਵਾਦ ਆ ਜਾਂਦਾ ਸੀ। ਛੱਕ ਕੇ ਉਦੋਂ ਮਿੱਠੇ ਦਾ ਸ਼ੌਂਕ ਬਹੁਤ ਹੁੰਦਾ ਸੀ ਅਤੇ ਮਿਲਦਾ ਵੀ ਘੱਟ ਸੀ ਉਦੋਂ। ਫਿਰ ਮਹਾਂਪੁਰਸ਼ ਕਹਿੰਦੇ ਪ੍ਰਸ਼ਾਦ ਨਹੀਂ ਘੱਟ ਬਣਾਉਣਾ, ਪ੍ਰਸ਼ਾਦ ਤਾਂ ਖੁੱਲ੍ਹਾ ਬਣਾਉਣਾ ਹੈ। ਛਕਲੇਗਾ ਜਿਹੜਾ ਛਕਲੇਗਾ, ਨਹੀਂ ਤਾਂ ਘਰੇ ਲੈ ਜੂ, ਬੱਚਿਆਂ ਨੂੰ ਦੇ ਦੇਗਾ। ਨਾ ਇਹਦੇ ਨਾਲ ਹੱਥ ਲਿਬੜਦੇ ਆ,
ਨਾ ਹੱਥਾਂ ਨੂੰ ਮਿੱਠਾ ਲੱਗਦਾ, ਬੜੀ ਵਧੀਆ ਚੀਜ਼ ਗੁਰਸਾਹਿਬ ਨੇ ਬਣਾਈ। ਲੱਡੂ ਜਲੇਬੀਆਂ ਕੋਈ ਚੀਜ਼ ਲੈ ਲਓ, ਮਿੱਠਾ ਹੱਥਾਂ ਨੂੰ ਲੱਗ ਜਾਂਦਾ, ਕੜਾਹ ਪ੍ਰਸ਼ਾਦ ਦੀ ਖੰਡ ਲੱਗਦੀ, ਥੋੜ੍ਹਾ ਜਿਹਾ ਘਿਓ ਹੱਥਾਂ ਨੂੰ ਲੱਗਦਾ, ਉਹ ਫਿਰ ਦਾੜੇ ਦੂੜੇ 'ਤੇ ਮਲਿਆ ਜਾਂਦਾ। ਗੁਰਸਿੱਖ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਦਾੜਾ ਰੱਖ ਲਓ। ਉਹ ਬੰਦਾ ਹੱਥਾਂ ਪੈਰਾਂ 'ਤੇ ਚਿਹਰੇ 'ਤੇ ਮਲ ਲੈਂਦਾ, ਨਾ ਇਹਦੇ ਨਾਲ ਹੱਥਾਂ ਨੂੰ ਮਿੱਠਾ ਲੱਗੇ, ਨਾ ਹੱਥ ਲਿਬਣਨ, ਨਾ ਹੱਥਾਂ ਨਾਲ ਕੋਈ ਲੇਸ ਲੱਗੇ, ਵੀ ਆਟਾ ਮੈਦਾ ਕੋਈ ਹੱਥਾਂ ਨੂੰ ਲੱਗਦਾ। ਇਹ ਦਰਗਾਹ ਗੁਰੂ ਸਾਹਿਬ ਲੈ ਕੇ ਖੜਾ ਪ੍ਰਸ਼ਾਦ, ਅਤੇ ਕਿਸੇ ਧਰਮ 'ਚ ਇਹੋ ਜਿਹਾ ਪ੍ਰਸ਼ਾਦ ਨਹੀਂ ਜਿਹੜਾ ਸਿੱਖਾਂ ਦੇ ਵਿੱਚ ਆਇਆ। ਇਹ ਧੁਰੋ ਪਤਾਲੋਂ ਲਈ ਕੜਾਹੀ, ਦੇਗ ਤੇਗ ਗੁਰੂ ਸਾਹਿਬ ਦਰਗਾਹ 'ਚੋਂ ਲੈ ਕੇ ਆਏ, ਅਤੇ ਦੇਗ ਤੇਗ ਫਤਿਹ ਵੀ ਲੈ ਕੇ ਆਏ ਆ, ਵੀ ਖਾਲਸੇ ਦੀ ਦੇਗ ਵੀ ਫਤਿਹ, ਲੰਗਰਾਂ 'ਚ ਤੋੜਨੀ, ਤੇਗ ਵੀ ਫਤਿਹ। ਜਿੱਧਰ ਖਾਲਸਾ ਤੇਗਾ ਚੱਕੇਗਾ, ਜੈ ਜੈਕਾਰ ਜਿੱਤੀ ਹੋਏਗੀ, ਜਿੱਥੇ ਦੇਗਾਂ ਵਰਤਾਏਗਾ ਹਾਰ ਨਹੀਂ ਹੋਏਗੀ, ਤੋੜ ਨਹੀਂ ਆਏਗੀ। ਸਾਰਿਆਂ ਦੀ ਦੇਗਾਂ ਮੁੱਕ ਜਾਂਦੀਆਂ, ਤੇਗਾਂ ਟੁੱਟ ਜਾਂਦੀਆਂ, ਖਾਲਸੇ ਦੀ ਨਾ ਤੇਗ ਟੁੱਟੇ ਨਾ ਦੇਗ ਮੁੱਕੇ। ਇਹ ਦੇਗ ਤੇਗ ਫਤਿਹ ਦਰਗਾਹ 'ਚੋਂ ਗੁਰੂ ਸਾਹਿਬ ਲੈ ਕੇ ਆਏ, ਸਾਡੇ ਗੁਰੂ ਪੀਰ ਲਿਆਏ ਕਮਾਈਆਂ ਕਰਕੇ। ਅਤੇ ਭਰ ਲਓ ਚੋਲੀਆਂ। ਸਾਰੇ ਸੰਗਤ ਨੂੰ ਅਸੀਂ ਸਭ ਨੂੰ ਬੇਨਤੀ ਕਰਦੇ ਹਾਂ, ਇਹਨਾਂ ਸਕੂਲਾਂ 'ਤੇ ਗੁਰੂ ਸਾਹਿਬ ਹੱਥ ਰੱਖਣ, ਸਾਨੂੰ ਲੋਭ ਲਾਲਚ ਨਾ ਕਿਤੇ ਆ ਜਾਏ ਵੀ ਅਸੀਂ ਪੈਸੇ ਕਮਾ ਲਈਏ। ਅਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵੀ ਜਿੰਨੇ ਬੱਚੇ ਆ ਸਾਰਿਆਂ ਨੇ ਦਸਵੰਧ ਕੱਢਣਾ ਕਰਨਾ, ਜੇ ਇਹਨਾਂ ਨੂੰ 10 ਰੁਪਈਏ ਘਰੋਂ ਮਿਲਣੇ 1 ਰੁਪਈਆ ਕੱਢਣਾ, ਘਰੇ ਜੋੜੀ ਜਾਣੇ ਆ, ਪਾਠਾਂ ਦੇ ਸੇਵਾ ਦੇ ਸਮਾਗਮ ਦੇ ਵਿੱਚ ਯਾਤਰਾ ਦੇ ਵਿੱਚ ਉਹ ਪੈਸੇ ਖਰਚ ਕਰਨੇ ਬੱਚਿਆਂ ਨੇ। ਪ੍ਰਸ਼ਾਦਾ ਦੁਪਹਿਰ ਦਾ ਇੱਥੇ ਹੀ ਦੇਣਾ ਸਾਰਿਆਂ ਨੂੰ, ਜਿਹੜਾ ਗਿਣਤੀ ਮਿਣਤੀ ਕਰੇਗਾ ਫਿਰ ਸਭ ਕੁਝ ਵਿਚਾਰਦਾ ਵੀ ਮੈਂ ਇੰਨੇ ਪੈਸੇ ਲੈਂਦਾ, ਮੈਨੂੰ ਰੋਟੀ ਦੇਣੀ ਠੀਕ ਪੈਂਦੀ ਹੈ ਕਿ ਮਹਿੰਗੀ ਪੈਂਦੀ। ਆਪਾਂ ਗੁਰਸਿੱਖਾਂ ਦੀ ਸੇਵਾ ਕਰਨੀ ਅਤੇ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਸੰਥਿਆ, ਪੂਰਾ ਪਾਠ, ਰਾਗੀ ਢਾਡੀ ਕਵੀਸ਼ਰ ਨਾਲ ਨਾਲ ਹੀ ਇਹਨਾਂ ਨੇ ਬਣ ਜਾਣਾ। ਜਿੱਥੇ ਜਾਣਗੇ ਕੁੜੀਆਂ ਇਹ ਮੁੰਡੇ ਅਰਦਾਸਾਂ ਵੀ ਕਰਨਗੇ, ਹੁਕਮਨਾਮੇ ਵੀ ਲੈਣਗੇ, ਲੋਕ ਹੈਰਾਨ ਹੋ ਜਾਣਗੇ, ਦਸਵੰਧ ਵੀ ਕਰਨਗੇ, ਪਾਠ ਵੀ ਰੋਜ਼ ਕਰਨਗੇ, ਪੜ੍ਹਾਈ ਵੀ ਪੂਰੀ ਵਧੀਆ ਨਾਲ। ਹੁਣ 11ਵੀਂ ਅਤੇ 12ਵੀਂ 'ਚ ਅਸੀਂ ਆਈਲੈਟਸ ਵੀ ਨਾਲ ਹੀ ਕਰਾਉਣੀ ਹਰ ਬੱਚੇ ਨੂੰ, ਹੁਣ ਬਾਹਰ ਜਾ ਰਹੇ ਨਾ, ਪਲੱਸ 2 ਦੇ ਵਿੱਚੇ ਵਿੱਚੇ ਆਈਲੈਟਸ, ਬੱਚੇ ਹਰ ਇੱਕ ਬੱਚੇ ਨੂੰ ਕੋਈ ਪੈਸਾ ਨਹੀਂ ਆਈਲੈਟਸ ਦਾ ਲੈਣਾ, ਨਾਲ ਨਾਲ ਹੀ ਆਈਲੈਟਸ ਕਰਾ ਕੇ ਬੱਚੇ ਨੂੰ ਪਲੱਸ 2 ਤੋਂ ਬਾਅਦ ਜਿਹੜੇ ਮਰਜ਼ੀ ਦੇਸ਼ ਦਾ ਵੀਜ਼ਾ ਲਵਾ ਲਏ। ਕਿਰਪਾ ਬਾਬਿਆਂ ਦੀ, ਆਖੋ ਸੀ ਇਹ ਕਿਰਪਾ ਬਾਬਿਆਂ ਦੀ ਹੈ, ਗੁਰੂਆਂ ਦੀ ਹੈ। ਗੁਰਸਿੱਖ ਬਣਨਗੇ, ਗੁਰਸਿੱਖੀ ਦਾ ਪ੍ਰਚਾਰ ਕਰਨਗੇ, ਜੇ ਬਾਹਰਲੇ ਦੇਸ਼ ਵੀ ਗਏ ਨਾ ਤਾਂ ਇਹਨਾਂ ਨੂੰ ਕੀਰਤਨ ਆਉਂਦਾ ਹੈ, ਪਾਠ ਆਉਂਦਾ ਹੈ, ਹੁਗਣਾਵਾ ਲੈਣਾ ਆਉਂਦਾ ਹੈ, ਰੋਟੀ ਦਾ ਇਹਨਾਂ ਨੂੰ ਰੋਜ਼ ਗੁਰਦੁਆਰੇ ਵੀ ਟੱਕਰ ਜਾਣੀ ਕਰਨੀ, ਲੋਕਾਂ ਨੂੰ ਪਕਾਉਣੀ ਪੈਣੀ, ਇਹਨਾਂ ਦਾ ਸਮਾਗਮਾਂ 'ਚ ਹੀ ਕੰਮ ਚੱਲ ਜਾਣਾ। ਅਤੇ ਗੁਰੂ ਸਾਹਿਬ ਮਿਹਰ ਕਰਨ, ਇਸ ਤੋਂ ਅੱਗੇ ਦਾ ਵੀ ਕੰਮ ਕਰਾਂਗੇ, ਗੁਰੂ ਸਾਹਿਬ ਨੇ ਮਿਹਰ ਕੀਤੀ ਤਾਂ ਆਈਲੈਟਸ ਵੀ ਕਰਾਵਾਂਗੇ, ਜਿਹੜੀ 20-25 ਲੱਖ 'ਚ ਬਾਹਰ ਪੜ੍ਹਾਈ ਇਹ ਕਰਦੇ ਆ ਨਾ, ਉਹ ਅਸੀਂ ਹਿੰਦੁਸਤਾਨ 'ਚ ਕਰਾ ਕੇ ਇਹਨਾਂ ਦੀ ਪੜ੍ਹਾਈ ਪੂਰੀ ਬਾਹਰਲੀ ਇਹਨਾਂ ਦੇ ਪੱਲੇ 'ਚ ਪਾ ਦਿਆਂਗੇ। ਬਾਹਰਲੀ ਪੜ੍ਹਾਈ ਹੋਏਗੀ, ਦੇਸ਼ ਵਿੱਚ ਹੀ ਹੋਏਗੀ, ਅਤੇ ਉੱਥੋਂ ਦੀ ਸਿਟੀਜਨ ਬਣ ਜਾਓਗੇ ਤੁਸੀਂ, ਇੱਥੇ ਰਹਿੰਦੇ ਰਹਿੰਦੇ। ਗੁਰੂ ਸਾਹਿਬ ਮਿਹਰ ਕਰਨਗੇ,
ਕੈਨੇਡਾ ਦੀ ਪੜ੍ਹਾਈ ਇੱਥੇ ਕਰਾ ਕੇ ਇੱਥੋਂ ਤੋਂ ਉੱਥੋਂ ਦੇ ਸਿਟੀਜਨ ਬਣਾ ਦੇਵਾਂਗੇ, ਆਈਲੈਟਸ ਵੀ ਕਰਾ ਕੇ, ਨਹੀਂ ਤਾਂ 2 ਕਿੱਲੇ ਵੇਚ ਕੇ ਕੈਨੇਡਾ, 2 ਕਿੱਲੇ ਵੇਚਣਗੇ ਤੁਹਾਡੇ ਜਵਾਕ, ਤਾਂ ਕੈਨੇਡਾ ਇੰਗਲੈਂਡ ਦੀ ਪੜ੍ਹਾਈ ਕਰਨਗੇ, ਵੀਜ਼ੇ ਲੱਗਣਗੇ, ਆਈਲੈਟਸ ਕਰਨਗੇ। ਗੁਰੂ ਸਾਹਿਬ ਨੇ ਮਿਹਰ ਕੀਤੀ, ਅਸੀਂ ਨਹੀਂ ਕੋਈ ਦਮ ਮਾਰਦੇ ਭਾਈ, ਆਈਲੈਟਸ ਦਾ ਤਾਂ ਪ੍ਰੋਗਰਾਮ ਬਣ ਗਿਆ ਸਾਡਾ ਪੱਕਾ, ਵੀ ਅਸੀਂ ਪਲੱਸ 1 ਵਿੱਚ ਅਤੇ 2 ਵਿੱਚ ਕਰਾ ਦੇਣੀ ਆਈਲੈਟਸ ਬੱਚਿਆਂ ਨੂੰ, ਹਰੇਕ ਬੱਚੇ ਨੂੰ, ਅਤੇ ਨਾਲ ਪੜ੍ਹਾਈ ਵਧੀਆ, ਨਾਲ ਜਿਹੜਾ ਪ੍ਰਸ਼ਾਦਾ ਤਿਆਰ ਕਰਦੇ ਅਸੀਂ ਉਹ ਖਾਦ ਸਪਰੇਅ ਤੋਂ ਬਗੈਰ, ਦੁੱਧ ਦਹੀਂ ਲੱਸੀ ਕੋਈ ਖਾਦ ਦਾ ਛੱਟਾ ਨਹੀਂ ਦਿੰਦੇ, ਜਿਹੜਾ ਚਾਰਾ ਪਾਈਦਾ, ਜਿੰਨਾ ਗੁੜ ਗੰਨਾ ਤਿਆਰ ਕਰੀਦਾ, ਜਿੰਨੀਆਂ ਸਬਜ਼ੀਆਂ, ਕਿਸੇ ਨੂੰ ਕੋਈ ਖਾਦ ਸਪਰੇਅ ਨਹੀਂ, ਇਹੀ ਰੇਹ ਦੇਸੀ ਰੇਹ ਪਾ ਕੇ ਸਾਰਾ ਐਵੇਂ ਸਾਰਾ ਪ੍ਰੋਗਰਾਮ ਤਿਆਰ ਕਰੀਦਾ, ਸਾਰਾ ਅਨਾਜ ਇਹਨਾਂ ਦੀ ਬੁੱਧ ਵਧੇ, ਜ਼ਹਿਰ ਨਾ ਵਧੇ ਅੰਦਰ, ਵਧੀਆ ਪ੍ਰਸ਼ਾਦਾ ਬੱਚਿਆਂ ਨੂੰ ਅੰਮ੍ਰਿਤ ਦਾ ਮਿਲੇ। ਹੁਕਮਨਾਮਾ ਲਓ ਜੀ, ਹਰਿ ਜਸ ਗਾਇਓ ਸੰਤ, ਹਰਿ ਜਸ ਗਾਇਓ ਸੰਤ।